जस टीवी देख रहे हो तुसी, मैं के पी सिंह तुहाड़ा स्वागत करदा। पंजाब सरकार ते बहुत वड्डा वित्ती बोझ है, पंजाब सरकार दा खजाना खाली है, पंजाब सरकार नू बहुत ज़्यादा इमदाद की लोड़ है, पंजाब सरकार नू टैक्सस की लोड़ है, पंजाब सरकार ने मालिया इकट्ठा करना, जी एस टी रिफंड का रेट का रहिंदा है। ये सारिया मंगा पंजाब सरकार ने केंद्र उत्ते सिटियां, जां इस तो पहला पिछली सरकार सी उस दे सिर ते सिटियां कि खजाना खाली करके है, पर इस दे बावजूद पिछली सरकार वांगू इन्होंने भी सियासी सलाहकार लाए, CPS वांगू अहुदे वंडे, रेवड़ियां वंडियां, उस सब दे विचाले सवाल बहुत सारे खड़े हुए, पटीशनां तक पै गईआं। उस दे बावजूद एक सोध बिल पास हुंदा, किहड़ा सोध बिल आ तुहानूं उस बारे भी दस्सिया जाएगा। सोध बिल पास हुंदा ते उस दी मंजूरी है जिहड़ी राजपाल साहब तों मिलनी है, ते राजपाल साहब नूं भेजिआ, ते भेजण तों बाद वह जो सोध बिल है वह वापस मोड़िया गया, पर पंजाब सरकार की सफाई आई है कि वापस नहीं मोड़िया गया, स्पष्टीकरण मंगया गया, यह सोध बिल वापस नहीं होया। पर सवाल यह है कि सलाहकार वाला सियासी एजेंडा है कि है, इस तो पिछलिया सरकार ने की किया तो हूँ वाली सरकार की कर दी, बहुत सारे सवाल है जेडे तुहाडे साडे नाल जुड़े हुए हैं, कला सियासी सवाल नहीं है, तुहाडे साडे नाल जुड़िया हुआ सवाल है, क्योंकि तुसी लोग इन्हां नूं तनखावां दिंदे हो, तुसी असी सारे रल के तनखावां दिंदे हैं, तो इस खजाने का मजाक तो नहीं उड़ाया जा रहा। बहुत सारे इहो जिहे सवाल होणगे, सवाल महत्वपूर्ण पूछा जाएगा, सलाहकार वाला सियासी एजेंडा की है। सवालों सलाहकार आज बहस क्यों कर रहे, टू द पॉइंट, तुम्हें पॉइंट दस दिए, पंजाब सरकार वो लगाए 6 सियासी सलाहकार, एक बार फिर संकट खड़ा हो गया सलाहकार वजों नियुक्ति संबंधी सोध बिल से राजपाल ने 13 सवाल पूछे है। VP सिंह बदनौर जिहड़े राजपाल ने जिम्मेवारियां ड्यूटियां ते वित्ती बोझ सने कानूनी पक्ष तो जायजता बारे जवाब मंगे गए हैं। 6 विधायकों की सलाहकार वजों नियुक्ति हुई सी, विरोधी है जिहड़े मुड़ सूबा सरकार नूं घेर रहे हैं, पर विरोधी आप किने दुत्त उत्ते आ सवाल भी पूछा जाएगा। पंजाब सरकार की सफाई है, राजपाल ने स्पष्टीकरण मंगया, बिल वापस नहीं मुड़िया, दया पंजाब राज लैजिस्लेचर प्रिवेंशन ऑफ डिसक्वालीफिकेशन सोध बिल 2019 का पूरा मामला है, जिहड़ा कि विशेष सैशन सद के, विशेष इजलास सद के, यह सोध बिल है जिहड़ा उत्थे सदन में रख्या गया सी। वड़ा सवाल क्यों पूछा जाएगा, सवाल यह पूछा जाएगा वित्ती बोझ नाल घिरी पंजाब सरकार ने सलाहकार लाने वाली सलाह किस तो लई, इस सवाल से बहस करा के ते पैनल साडा मौजूद है, उन्होंने तारफ करा रहे हैं जगमोहन सिंह पट्टी सीनियर वकील ने पंजाब ते हरियाणा हाई कोर्ट दे, ते ए पटीशनर भी ने इस मामले में, इस तो पहला भी इन्होंने पिछली सरकार वाली पटीशन पाईआं सीगियां, ते हरियाणा सरकार वेले भी इन्होंने पटीशन पाई सी। बहुत सारे सवाल पट्टी साहब तो समझने की कोशिश कर रहे हैं, पट्टी साहब तुहाडा बहुत स्वागत है। सुखदेव सिंह रोपड़ कांग्रेस बुला रहे, इन्हां लई डिबेट औखी हो सकती है क्योंकि सरकार लगातार जनता ते बोझ पा रही है, बिजली दे रेट है जी भी नवे साल तो 2020 के होर करंट लाने के। रोपड़ साहब तुहाडा बहुत स्वागत है, अमरजीत सिंह धारनी श्रोमणी अकाली दल बुला रहे हैं, नाले वकील भी है, इन्होंने भी डिबेट औखी हो सकती है क्योंकि इन्हों की सरकार वेले भी योजे सवाल उठे से फैसले है जोड़े पलटने तक पै गए थे। धारनी साहब तुहाडा बहुत स्वागत है। डॉक्टर पहला गर्ग माहर के तौर पर मौजूद रहेंगे, डॉक्टर पहला गर्ग तो समझने की कोशिश करेंगे, गैर संवैधानिक फैसले क्यों होंगे है, ऑफिस ऑफ प्रॉफिट का मामला क्यों उठता है, यह सारा कुछ डॉक्टर गर्ग ने पढ़िया होया, तो इन्होंने समझने की कोशिश करेंगे, सलाहकार की लड़ होंगी है जां सिर्फ एक सियासी एजेंडा है। डॉक्टर गर्ग तुहाडा बहुत स्वागत है, सब तो पहला सवाल सुदेश रोपड़ तुहानूं करना चाहूँगा, रोपड़ साहब लड़ कादे लई हैगी सलाह की, बाकी सवाल तो उस तो बाद होणगे, सलाह की की लड़ पैंदी है। देखो गल ये है जी, पोलीटिकल सिस्टम के जदों कोई सरकार चलानी होंगी वो सलाह की लोड़ हमेशा ही पैंदी है, और इस करके भी की लोड़ पैंदी है तो नहीं आप कह सकते भी सरकार दे विच सलाह की सलाहकार की हमेशा लोड़ रही है। तुसी आर्टिकल 164 नूं वायलेट तो नहीं कर रहे? नहीं, आर्टिकल 164 नूं असीं वायलेट नहीं करते। किनूं वायलेट कर रहे हो, जे नैतिकता नूं वायलेट कर रहे हो? नहीं, नैतिकता क्यों वायलेट करना, पंजाब दे लोकां दे खजाना जिहड़ा उस नूं तुसीं वरत रहे हो। सर जदों इस ते ना KPG बार बार साडे जिहड़े ओह सज्जन ने जिन्हां जिहड़े एडवाइजर लाए ने ओह आपदे भी क्लैरिफिकेशन दे के दे चुके ने जां होर उहदे विच कोई भी असीं खजाने ते कोई एडा वाधू भार नहीं पा रहे भी जिहदे नाल कि असीं सानूं नैतिकता दे तौर दे उत्ते सानूं इह समझ लगे भी असीं कोई गलत कर रहे हैं। इस करके जे इह होऊगा असीं बिल्कुल मान लाँगे भी असीं नैतिक तौर ते गलत कर रहे हैं, जे नैतिक तौर ते गलत होऊगा तां जरूर मन्नांगे। ते तुसीं वेट क्यों नहीं कीती, हाई कोर्ट विच केस हैगा, मेरा पट्टी साहब फरवरी विच तारीख हैगी, अगली 5 फरवरी 5 फरवरी नूं तारीख हैगी, तुसीं वेट क्यों नहीं करदे पए? देखो गल इह है KPG कोर्ट केसिस जिहड़े हुंदे ने हर इशू दे उत्ते चलदे रहिंदे, हर उसम उत्ते चलदे रहिंदे ने, जे जदों तक किते कोई कोर्ट स्टे नहीं करदी, कोई रोक नहीं लाउंदी, उदों तक मेरे ख्याल दे विच कोई जरूरत नहीं हुंदी। उहनां राजपाल साहब ने जिहड़ा 13वां सवाल पुछिआ, हाई कोर्ट विच नियुक्तियां दित्ती चुनौती वाले केस दा स्टेटस की है, तुसीं लिख के की भेजोगे उहनां नूं? देखो ओह देखो जी हूँ मैं वो चाहता वह तो जो है साड़ी जो लीगल टीम लेके भेजोगे कि बहुत लंबा केस चल रहा है, ना तुसीं तय करना है ना मैं तय करना भी की लिख के भेजना, ये जो है जो कंसर्न बंदे जिन्होंने लिखना उन्होंने लिखना, ना तुसीं तय करना ना मैं तय करना है। कोर्ट के सारी स्थिति बिल्कुल क्लीयर दसी सी,
ਐਡਵੋਕੇਟ ਜਨਰਲ ਉੱਥੇ ਪੇਸ਼ ਹੋਏ ਸੀ ਸਾਰਾ ਕੁਝ ਦੇਖੋ ਐਡਵੋਕੇਟ ਜਨਰਲ ਦੀ ਵਿਵੇਕ ਆ ਉਹ ਜੋ ਦੱਸਦੇ ਉਹ ਸਹੀ ਦੱਸਦੇ ਅਲਟੀਮੇਟਲੀ ਉਹ ਕੋਰਟ ਨੂੰ ਜਵਾਬ ਦੇ ਆ ਅਲਟੀਮੇਟਲੀ ਮੁੜ ਕੇ ਕੀ ਕਹਿੰਦੇ ਜੇ ਨਾ ਚ ਕੋਈ ਬੰਦਾ ਉੱਥੇ ਸਹੀ ਪੱਖ ਦੱਸੂਗਾ ਉਹਨੂੰ ਜਾ ਕੇ ਕੱਲ ਨੂੰ ਕੋਰਟ ਦਾ ਜੋ ਜਵਾਬਦੇਹੀ ਵੀ ਹੈ ਕੋਈ ਇਹ ਤਾਂ ਹੈ ਨਹੀਂ ਵੀ ਉੱਥੇ ਕੋਈ ਆਪਣੀ ਗੱਲ ਕਹਿ ਕੇ ਚਲਾ ਗਿਆ ਤੇ ਉਹ ਗੱਲ ਚਲੀ ਉਹ ਹੁਣ ਰਿਕਾਰਡ ਜਾਂਦੇ ਬਦਨੌਰ ਸਾਹਿਬ ਦੇ ਸਵਾਲ ਹੈ ਜਿਹੜੇ ਉਹ ਇੱਕ ਰਾਜਪਾਲ ਦੇ ਤੌਰ ਤੇ ਪੁੱਛੇ ਹੋਏ ਸਵਾਲ ਲੱਗਦੇ ਤੁਹਾਨੂੰ ਜਾਂ ਸਿਆਸਤ ਤੋਂ ਪ੍ਰੇਰਿਤ ਸਵਾਲ ਤਾਂ ਨਹੀਂ ਲੱਗਦੇ ਕਿਉਂਕਿ ਸਵਾਲ ਇਸ ਕਰਕੇ ਕਿਉਂਕਿ ਤੁਹਾਡੇ ਵਿਰੋਧੀਆਂ ਨੇ ਗਵਰਨਰ ਕੋਲੇ ਪਹੁੰਚ ਕੀਤੀ ਇਸ ਤੋਂ ਇਲਾਵਾ ਸਪੀਕਰ ਸਾਹਿਬ ਕੋਲੇ ਪਹੁੰਚ ਕੀਤੀ ਮੈਂ ਗਵਰਨਰ ਦੇ ਅਹੁਦੇ ਦੇ ਉੱਤੇ ਮੈਂ ਕੋਈ ਆਪਣਾ ਟਿੱਕਾ ਟਿੱਪਣੀ ਨਹੀਂ ਕਰਨੀ ਉਹ ਗਵਰਨਰ ਸਾਹਿਬ ਨੂੰ ਜੋ ਉਹਨਾਂ ਨੇ ਸਵਾਲ ਰੱਖਿਆ ਉਹਨਾਂ ਨੇ ਆਪਸ ਵਿੱਚ ਮੰਗ ਲਿਆ ਮੈਂ ਇਹਦੇ ਤੇ ਕੋਈ ਤਾਨੀ ਸਾਹਿਬ ਤਾਨੀ ਸਾਹਿਬ ਨੈਤਿਕ ਤੌਰ ਤੇ ਤੁਸੀਂ ਵੀ ਇਹਨਾਂ ਨੂੰ ਸਵਾਲ ਨਹੀਂ ਕਰ ਸਕਦੇ ਬਿਲਕੁਲ ਕਰ ਸਕਦੇ ਹਾਂ ਦੇਖੋ ਗੱਲ ਇਹ ਹੈ ਜਿਹੜਾ ਕੁਐਸਚਨ ਤੁਸੀਂ ਉਠਾਉਣਾ ਹੈ ਕਿ ਤੁਸੀਂ ਵੀ ਇਹ ਕੁਝ ਕੀਤਾ ਸੀ ਸਾਨੂੰ ਰੋਕ ਲਾਈ ਸੀ ਰੋਕ ਲਾਉਣ ਤੇ ਬਾਅਦ ਸਾਡੇ ਬੰਦੇ ਹਟਾਏ ਗਏ ਸੀ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈਗਾ ਜਿਹੜੀ ਅਸੀਂ ਗਲਤੀ ਕਰੀ ਹੈ ਇਹ ਗਲਤੀ ਨੂੰ ਦੁਹਰਾ ਰਹੇ ਹੈ ਔਰ ਇਹ ਤੋਂ ਅੱਗੇ ਜਾਣ ਵਾਲੀ ਗੱਲ ਇਹ ਹੈਗੀ ਹੈ ਕਿ ਗਲਤੀ ਦੁਹਰਾਉਣ ਵੇਲੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇੱਕ ਪਾਸੇ ਤਾਂ ਇਹਨਾਂ ਦਾ ਜਿਹੜਾ ਵਾ ਖਜ਼ਾਨਾ ਮੰਤਰੀ ਹੈਗਾ ਉਹ ਰੌਲਾ ਪਾਉਂਦਾ ਫਿਰਦਾ ਇੱਕ ਪਾਸੇ ਇਹਨਾਂ ਦੇ ਮੰਤਰੀ ਰੌਲਾ ਪਾਉਂਦੇ ਫਿਰਦੇ ਆ ਕਿ ਖਜ਼ਾਨਾ ਖਾਲੀ ਆ ਖਜ਼ਾਨਾ ਖਾਲੀ ਆ ਅਸਲ ਗੱਲ KPG ਹੋਰ ਹੈਗੀ ਆ ਅਸਲ ਗੱਲ ਇਹ ਹੈਗੀ ਆ ਕਿ ਸਾਰੇ ਦੇ ਸਾਰੇ ਡੱਡੂ ਜਿਹੜੇ ਹੈਗੇ ਆ ਉਹ ਛਾਲਾ ਮਾਰਨ ਨੂੰ ਤਿਆਰ ਹੈਗੇ ਆ ਉਹਨਾਂ ਨੂੰ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਕਾ ਟਕਾ ਕੇ ਕੋਈ ਨਾ ਕੋਈ ਅਹੁਦੇ ਦੇ ਕੇ ਇਹਨਾਂ ਦੇ ਡੱਡੂ ਛਾਲਾ ਮਾਰਨ ਲਈ ਤਿਆਰ ਹੈਗੇ ਤੁਹਾਡੇ ਵੇਲੇ ਵੀ ਉਹ ਡੱਡੂ ਸੀਗੇ ਨਹੀਂ ਨਹੀਂ ਤੁਸੀਂ ਸਿਆਸਤ ਨੂੰ ਇਸ ਤਰੀਕੇ ਦੇ ਪ੍ਰਭਾਸ਼ਿਤ ਕਰਦੇ ਹੋ ਡੱਡੂਆਂ ਵਾਲੀ ਸਿਆਸਤ ਪ੍ਰਭਾਸ਼ਿਤ ਕਰਦੇ ਹੋ ਤੁਸੀਂ ਤਾਰਨੀ ਸਾਹਿਬ ਮੈਂ ਤਾਂ ਫਿਰ ਤੁਹਾਡੇ ਤੇ ਹੀ ਸਵਾਲ ਹੈ ਮੈਂ ਤੁਸੀਂ KPG ਤੁਹਾਨੂੰ ਤੁਹਾਡਾ ਕੁਐਸਚਨ ਬਣਦਾ ਨਹੀਂ ਹੈਗਾ ਅਸੀਂ ਕਹਿੰਦੇ ਸਾਡੀ ਗਲਤੀ ਆ ਅਸੀਂ ਕਹਿੰਦੇ ਸਾਡੀ ਗਲਤੀ ਆ ਅਸੀਂ ਉਸ ਲਈ ਸਬਰ ਕਰ ਚੁੱਕੇ ਭੁਗਤ ਚੁੱਕੇ ਆ ਹੁਣ ਤੁਸੀਂ ਇਹ ਸਾਨੂੰ ਇਹ ਦੁਆਰਾ ਕੁਐਸਚਨ ਕਿਉਂ ਪੁੱਛ ਰਹੇ ਆ ਅੱਜ ਅਸੀਂ ਤਾਂ ਕਦੇ ਨਹੀਂ ਸੀ ਰੌਲਾ ਪਾਇਆ ਵੀ ਪੰਜਾਬ ਦੇ ਖਜ਼ਾਨੇ ਦਾ ਆਹ ਹਾਲ ਹੈਗਾ ਪੰਜਾਬ ਮਰ ਰਹੇ ਆ ਪੰਜਾਬ ਇਹ ਹੋ ਰਿਹਾ ਉਹ ਹੋ ਰਿਹਾ ਅੱਜ ਇਹਨਾਂ ਦਾ ਖਜ਼ਾਨਾ ਮੰਤਰੀ ਕਰਜ਼ਾ ਲਈ ਜਾਂਦੇ ਸੀ ਨਾ ਕਰਜ਼ਾ ਲਈ ਜਾਂਦੇ ਸੀਗੇ ਬਸ ਚਲੋ ਕੁਝ ਕਰ ਰਹੇ ਸੀ ਅਸੀਂ ਪੰਜਾਬ ਨੂੰ ਚਲਾ ਰਹੇ ਤੇ ਲੋਕਾਂ ਤਾਂ ਨਹੀਂ ਕਦੇ ਇਹਨਾਂ ਨੂੰ ਪੰਜਾਬ ਨੂੰ ਚਲਾਉਣਾ ਨਹੀਂ ਆਉਂਦਾ ਬਿਲਕੁਲ ਤੁਹਾਡੇ ਸਾਹਮਣੇ ਹੈ ਠੀਕ ਹੈ ਪੱਟੀ ਸਾਹਿਬ ਮੈਨੂੰ ਪਹਿਲਾਂ ਤੁਸੀਂ ਇੱਕ ਸਵਾਲ ਦਾ ਜਵਾਬ ਦਿਓ ਉਸ ਤੋਂ ਬਾਅਦ ਮੈਂ ਗਵਰਨਰ ਸਾਹਿਬ ਦੇ ਸਵਾਲਾਂ ਤੇ ਆਉਂਗਾ ਜਿਹੜਾ ਉਹਨਾਂ ਨੇ ਆਖਰੀ ਸਵਾਲ ਕੀਤਾ ਹੈਗਾ ਹਾਈ ਕੋਰਟ ਵਾਲਾ ਉਹਦਾ ਸਟੇਟਸ ਕੀ ਹੈ ਤੇ ਉਸ ਸਟੇਟਸ ਤੋਂ ਬਾਅਦ ਜੇ ਉਹ ਸਟੇਟਸ ਵਾਲਾ ਜਵਾਬ ਉੱਥੇ ਦਿੱਤਾ ਜਾਂਦਾ ਸਪਸ਼ਟੀਕਰਨ ਦਿੱਤਾ ਜਾਂਦਾ ਉਸ ਦਾ ਮਤਲਬ ਕੀ ਹੋਵੇਗਾ KP ਸਿੰਘ ਜੀ ਇਹਦੇ ਦੋ ਪੱਖ ਹੈ ਪਹਿਲਾ ਪੱਖ ਤਾਂ ਇਹ ਹੈ ਬਈ ਜਦੋਂ ਇਹ ਹਾਈ ਕੋਰਟ ਦੇ ਵਿੱਚ ਕੇਸ ਮੈਂ ਦਾਖਲ ਕੀਤਾ ਸੀ ਇਮੀਡੀਏਟਲੀ ਜਿਸ ਦਿਨ ਇਹਨਾਂ ਦੀਆਂ ਅਪਾਇੰਟਮੈਂਟ ਹੋਈਆਂ ਉੱਥੇ ਅਗਲੇ ਦਿਨ ਕਰ ਦਿੱਤੀਆਂ ਸੀ ਔਰ ਮਾਨਯੋਗ ਹਾਈ ਕੋਰਟ ਦੇ ਵਿੱਚ ਆ ਕੇ ਐਡਵੋਕੇਟ ਜਨਰਲ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ ਕਿ ਪੰਜਾਬ ਸਰਕਾਰ 'ਤੇ ਕੋਈ ਅਜਿਹਾ ਬੋਝ ਨਹੀਂ ਪਏਗਾ ਵਿੱਤੀ ਬੋਝ ਉਹਨਾਂ ਨੇ ਵਿਦਇਨ ਬ੍ਰੈਕਿਟ ਵਿੱਤੀ ਬੋਝ ਕਿਹਾ ਸੀ ਨਹੀਂ ਪਏਗਾ ਜਿਸ ਮੁਤਾਬਕ ਇਹ ਕਿਹਾ ਜਾ ਸਕੇ ਕਿ ਇਹ ਕਿਸੇ ਤਰ੍ਹਾਂ ਵੀ ਜਿਹੜੀਆਂ ਨਿਯੁਕਤੀਆਂ ਨੇ ਇਹ ਭਾਰ ਮੰਨੀਆਂ ਜਾਣਗੀਆਂ ਸਰਕਾਰੀ ਖਜ਼ਾਨੇ 'ਤੇ ਔਰ ਇਹ ਗੱਲ ਉਹਨਾਂ ਨੇ ਕਹੀ ਸੀ ਮਾਨਯੋਗ ਹਾਈ ਕੋਰਟ ਨੇ ਉਸ ਵੇਲੇ ਕੇਸ ਨੂੰ ਡਿਸਪੋਜ਼ ਆਫ ਨਹੀਂ ਕੀਤਾ ਉਹਨਾਂ ਨੇ ਇਸ ਦੇ ਵਿੱਚ ਅਗਲੀ ਤਰੀਕ ਪਾ ਦਿੱਤੀ ਸੀ ਦਸੰਬਰ ਦੀ ਔਰ ਜਿਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਇਹ ਪਤਾ ਸੀ ਵੀ ਇਹ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸਾਹਿਬ ਅਤੇ ਪੰਜਾਬ ਸਰਕਾਰ ਦੀ ਜਿਹੜੀ ਹੈ ਨੀਅਤ ਉਹਦੇ ਉੱਤੇ ਸਾਨੂੰ ਤਸੱਲੀ ਨਹੀਂ ਔਰ ਸ਼ੱਕ ਹੈ ਔਰ ਸ਼ੱਕ ਦੀ ਵਜ੍ਹਾ ਕਰਕੇ ਉਹਨਾਂ ਨੇ ਇਸ ਕੇਸ ਨੂੰ ਪੈਂਡਿੰਗ ਰੱਖ ਲਿਆ ਸੀ ਦਸੰਬਰ ਦੇ ਵਿੱਚ ਇਹਦੀ ਤਰੀਕ ਗਈ ਹੈ 5 ਫਰਵਰੀ ਦੀ ਕਿਉਂਕਿ ਐਡਵੋਕੇਟ ਜਨਰਲ ਸਾਹਿਬ ਉਹਦੇ ਵਿੱਚ ਕੋਈ ਜਵਾਬ ਨਹੀਂ ਦੇ ਸਕੇ ਉਹਦੇ 'ਚ ਇੱਕ ਟੈਕਨੀਕਲ ਖਾਮੀ ਇਹ ਸੀ ਜਿਹੜੀ ਮੈਂ ਕਰੈਕਟ ਕਰਨੀ ਸੀ ਉਹ ਮੈਂ ਕਰੈਕਟ ਕਰ ਦਿੱਤੀ ਹੈ ਕੀ ਟੈਕਨੀਕਲ ਖਾਮੀ ਜਿਹੜੀ ਸ਼ੇਅਰ ਕਰਨੀ ਨਹੀਂ ਕਰ ਸਕਦੇ ਜਿਹੜੀ ਟੈਕਨੀਕਲ ਖਾਮੀ ਸੀ ਉਹਦੇ ਵਿੱਚ ਸਮ ਐਰਰ ਸੀਗੀ ਕਿਸੇ ਇਸ਼ੂ ਦੇ ਉੱਤੇ ਓਥ ਦੀ ਜਿਹੜੀ ਸੈਰਾਮਨੀ ਸੀ ਜਾਂ ਜੋ ਵੀ ਸੀਗਾ ਉਹ ਕਿਉਂਕਿ ਅਪੁਆਇੰਟਮੈਂਟਸ ਨਹੀਂ ਸੀ ਹੋਈਆਂ ਸਿਰਫ ਆਰਡਰਸ ਹੋਏ ਸੀ ਇਸ ਵਜ੍ਹਾ ਕਰਕੇ ਉਹਨੂੰ ਕਰੈਕਟ ਕਰਨਾ ਸੀ ਮੈਨੂੰ ਥੋੜ੍ਹਾ ਸਮਝਾ ਦਿਓ ਜੇ ਤੁਸੀਂ ਜਿੰਨਾ ਕੁ ਦੱਸ ਸਕਦੇ ਤੁਸੀਂ ਉਹਨਾਂ ਕੁ ਦੱਸਿਓ ਕਿਉਂਕਿ ਮਾਮਲਾ ਸਬ ਜੂਡਿਸ ਵੀ ਹੈਗਾ ਕਿ ਸਲਾਹਕਾਰਾਂ ਨੂੰ ਅਹੁਦੇ ਦੀ ਸਹੁੰ ਚੁਕਾਈ ਜਾਂਦੀ ਹੈ ਇਹ ਗਵਰਨਰ ਸਾਹਿਬ ਨੇ ਸਵਾਲ ਕੀਤਾ ਇਹ ਸਵਾਲ ਆ ਜਿਹੜਾ ਤੁਹਾਡੀ ਐਰਰ ਦੇ ਨਾਲ ਮੈਚ ਕਰਦਾ ਇਹ ਮੇਰੀ ਐਰਰ ਨਾਲ ਮੈਚ ਕਰਦਾ ਇਸ ਵਜ੍ਹਾ ਕਰਕੇ ਮੈਚ ਕਰਦਾ ਕਿਉਂਕਿ ਜਦੋਂ ਵੀ ਕੋਈ ਵੀ MLA ਸਾਹਿਬਾਨ ਕੈਬਨਿਟ ਰੈਂਕ ਇੰਜੋਏ ਕਰਦੇ ਹੈ ਤਾਂ ਉਹਦੇ 2 ਸਵਾਲ ਆਉਂਦੇ ਆ ਵੀ ਉਹਨਾਂ ਨੂੰ ਓਥ ਚੁਕਾਉਣੀ ਹੈ ਜਾਂ ਨਹੀਂ ਚੁਕਾਉਣੀ ਜੇ ਚੁਕਾਉਣੀ ਹੈ ਓਥ ਤਾਂ ਕੈਬਨਿਟ ਰੈਂਕ ਉਹਨਾਂ ਨੂੰ ਕਿਉਂ ਦਿੱਤਾ ਜੇ ਨਹੀਂ ਚੁਕਾਉਣੀ ਤਾਂ ਕੈਬਨਿਟ ਰੈਂਕ ਕਿਉਂ ਦਿੱਤਾ ਉਹਨਾਂ ਨੂੰ ਚੀਫ ਪਾਰਲੀਮੈਂਟਰੀ ਸੈਕਟਰੀ ਵਾਂਗੂ ਜਿਹੜੀ ਹੈ ਜਿਵੇਂ ਬਾਦਲ ਸਾਹਿਬ ਨੇ ਓਥ ਚੁਕਾਈ ਸੀਗੀ ਚੀਫ ਪਾਰਲੀਮੈਂਟਰੀ ਸੈਕਟਰੀਆਂ ਨੂੰ ਉਹ ਵੀ ਅੰਡਰ ਚੈਲੇਂਜ ਆ ਗਈ ਸੀ ਸੋ ਦੋਨੋਂ ਹਾਲਾਤਾਂ ਦੇ ਵਿੱਚ ਓਥ ਜਿਹੜੀ ਹੈ ਇਹ ਚੁਕਾਉਣੀ ਜਾਂ ਨਾ ਚੁਕਾਉਣੀ ਸਮੇਂ ਦੀ ਸਰਕਾਰ ਦੇ ਮੁੱਖ ਮੰਤਰੀ ਨੇ ਇਸ ਦੇ ਉੱਤੇ ਫੈਸਲਾ ਲੈਣਾ ਉਹਨਾਂ 'ਤੇ ਨਿਰਭਰ ਕਰਦਾ ਹੈ ਉਹਨਾਂ 'ਤੇ ਨਿਰਭਰ ਕਰਦਾ ਠੀਕ ਹੈ ਡਾਟਾ ਗਰਗ ਇਹ ਮਾਮਲਾ ਸਿਰਫ ਖਜ਼ਾਨੇ ਨਾਲ ਜੁੜਿਆ ਹੋਇਆ ਮੈਂ ਇਸ ਨੂੰ ਥੋੜ੍ਹਾ ਜਿਹਾ ਖਜ਼ਾਨੇ ਤੋਂ ਪਾਸੇ ਰੱਖ ਕੇ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਇਹ ਮਾਮਲਾ ਅਸਲ 'ਚ ਕਿੱਥੇ ਜੁੜਿਆ ਦੇਖੋ ਜਿੱਥੋਂ ਤੱਕ ਸਵਾਲ ਹੈ ਵੀ ਸਾਡੀ ਸਿਆਸਤ ਇੰਨੀ ਗੰਦਲੀ ਹੋ ਗਈ
इन्ने साडे सियासतदान कोई असूलों के खड़न की तो गल हुण बहुत घट रह गई है, कहन नूं जो मर्जी कही जान। तो वह टपुसियां जो पहला तुसीं इक कहा भी वह डड्डूआं दी पंसेरी तरह टपुसी मार के जाण वाली गल हैगी है। तो इस वक्त कांग्रेस के इन दो मेजर पार्टियां ने जिहड़ियां इन्हां च बड़ा अंदर घमसान चल रहा है। तो एक क्योंकि राज नहीं कर रही, इस करके वो घमसान का बहुत ये उस तरीके नहीं होंगे। उन्होंने भी सवाल उठे थे दिल्ली के, हाँ जी उन्होंने भी सवाल उठे थे आम आदमी पार्टी जिक्र करते। नहीं नहीं मैं आम आदमी नहीं करता, मैं अकालिया नहीं करता, आम आदमी का तो है ही है, हाँ। पर वो भी राज नहीं करते, एन ओ पी ने। मैं ये कहना जी राजघर की पार्टी होंगी है ना, राजघर की पार्टी के उत्ते ज़्यादा अख होंगी है, क्योंकि राजघर की पार्टी जो घमसान पैंता तो लोग सीधे सफर करते हैं, दूजे नाल टेढ़े सफर करते हैं। अकाली दल च रौला पई जाता, होर पई जाता, वो सीधा लोगों के उत्ते वो इमीजिएट कोई बहुत असर नहीं हुंदा, अंडे संडे लोग रस्ते रुस्ते रोक के कुछ करना। पर जब अकाल जिहड़ी राज करन वाली पार्टी आ घमसान हो कम ही रुक जाता, क्योंकि एक दूजे लड़ी जाते हैं, मंत्री लड़ी जाते हैं, एम एल ए कितने जाके दखलंदाजी करी जाते हैं, किसी एम एल ए की सुनी नहीं जाती। सो उहदे नाल कांग्रेस के विच घमसान चल रहा है। ये जिहड़े छे बंदे ने कहता भी वो एस जी बनाते, मैं बिल्कुल नहीं जाता इहदे विच फाइनैंशियल आस्पैक्ट दे विच। मैं ये कहना भी ओ एस डी सलाहकार कहते हैं, सलाहकार तो 117 एम एल ए तुम सैशन बढ़ाओ, राय लाओ सब की जिनी ली जाती है, उन्हों की नहीं लैनी, तुम कहना नहीं जो तो विरोधी ने उत्थे रौला पाउंगे, तुम आपदे एम एल ए का बुला के राय लड़ो, तुम अंदर एक ग्रुप बना लो अपनी पार्टी का, तुम कांग्रेस पार्टी चो राय लड़ो, थोड़ा किसी ने रोकया। सो राय लैन का कोई तरी औखा नहीं हुंदा, थोड़े अफसर राय नहीं रेवड़ियां, मैं हाँ थोड़े अफसर ने, अफसरों का एक ग्रुप बना दो। मैं सरकार दे मेडिकल एजुकेशन दे मामले दे विच, एजुकेशन दे मामले दे विच कई इहो जिहियां सलाहकार कमेटियां दे विच रहा, तो दोनों सरकारां च रहा, अकालियां वेले भी रहा, कांग्रेसियां वेले भी रहा, तो राय असीं दिंदे रहे, लिख के डाढ ऐ बाबर के दिंदे रहे भी आह गल ऐ नहीं ऐ होनी चाहीदी है। और कई वारी साडी ओह राय जिहड़ी सरकार दे विचार दे उल्ट हुंदी सी, हालांकि तां वी ओह मन्नी वी गई है, जदों जायज है जे तुसीं ठीक ठीक। सो राय हमेशा दो गल्लां वास्ते हुंदी है, एक सियाणप वास्ते, एक टैक्निकलिटी वास्ते। सियाणप वास्ते तो मैनूं लगदा नहीं भी जिहड़ी कैबिनेट है वह तो वध सियाने ये छे बंदे हो सकते हैं। टैक्निकलिटी वास्ते रहे इन्हों जे है, इन्हों का कहड़ा तजर्बा प्रशासन का भी बड़ा, बड़े बड़े प्रशासन के माहर ने ज कानूनी माहर ने, इस करके इन्हों की राय होजू। सो इस करके राय वाला तो हैगा बहाना, ये इन्हों कर गया एडजस्ट। ये एक जरा सवाल कर मैं वो भी गल करा छोटी जी भी जब कोर्ट के केस हो सच है कि कोर्ट ने जो स्टे ना दिती हो जे ऑबजर्व भी ना कुछ कर दो तरह होंगे ने, एक फॉर्मल स्टे होंगी है, एक कोर्ट कई बार धारणी साहब बैठे ने ऑबजर्व कर दिंदी है भी ये ठीक नहीं लगता, जे ये भी ऑबजर्व करया हो जे अहुदे दुबारा देने गलत है। जे ऑबजर्व कुछ नहीं कर, स्टेयां बहुत बारी होंगे ने, केस 10-10 साल स्टे च पै रहे, तो यह मतलब थोड़ा भी सरकार काम करना बंद कर दू। सो मैं स्टे के मामले तो नहीं कहाँगा भी इन्होंने काली करी है, पर इन्होंने ये बेसिकली जरा तुम्हें क्या कॉन्स्टिट्यूशन वायलेट करने का की ढंग है, एक लाइन च दसागा। मेरे को फर्ज करो पावर है भी मैं 5 लाख रुपए का समान खरीद सकता सरकारी अधिकार के तौर पर, मैं 20 लाख का समान खरीद लेना 5-5 लाख के 4 बिल बना के, ये बेईमानी है। इदा ही जब कहता भी इतों बद मंत्री नहीं बन सकते, तुम मंत्री का अहदा दे रहे हो, दो नंबर बिल्कुल वायलेशन है, बिल्कुल वायलेशन है। जब तुम उसका चोर मोरी जिन्होंने आप कहने बना के चोर मोरी बना के कोर्ट ने मामला ऑब्जर्व किया जो ये कह रहे हैं। देखो मानयोग सुप्रीम कोर्ट की मूलचंद के केस एक जजमेंट है, अपील फाइल हो गई या केस फाइल हो गया, स्टे मिलिया या नहीं मिलिया, द अथॉरिटीज टू स्टेट्स हैंड, उन्होंने अगे नहीं बदना चाहिए। इस मामला जज सब जूडिस कहते हैं, और जे मामला सब जूडिस है, राजपाल जी ने इस उत्ते गौर फरमाया, राजपाल जी पंजाब के ना हो के पंजाब के लोगों का, पंजाब के हितों का ध्यान रख रहे हैं और निरपक्ष तौर पर रख रहे हैं। तो जेडे साडे अपने पट्टी साहब, मैं मैंने टैक्नीकल चीज़ा समझाओ, बदनौर साहब की तारीफ तुम कर लियो, कोई दिक्कत नहीं है। मैं सवाल यह है पट्टी साहब, एडवोकेट जनरल होर एडे वे वे लीगल एक्सपर्ट सरकार को होंगे है, सरकार को पता नहीं हाई कोर्ट में केस है। देखो सरकार नूं पता है, अगर जे मैं इत्थे एक चीज़ चेतानी चाहवां और मैं ये गल कहांगा भी एडवोकेट जनरल साहब की अपनी जिहड़ी अपॉइंटमेंट है अजे तक डिफेक्टिव है, वह सही नहीं हुई और इहदे उत्ते रिट आई सीगी और वह ऑर्डरस अजे तक जिहड़े आ वह सही नहीं होए, तो ये इस दे बारे तुसीं की कहना चाहोगे या किस तरह का प्रतिक्रम आएगा कोर्ट का, एक अपने आप दे विच इक। चलो चलो एक छोटा ब्रेक लवांगे, फिर तो वापस आवांगे। वापस आके सवाल ये पुछना हैगा सलाहकार वाला सियासी एजेंडा की हैगा, जो सलाहकार लाए जाते हैं उदों किस दी सलाह ली जाती है, उदों पार्टी पद्धर सलाह ली जाती है, सियासी तौर पर सलाह ली जाती है, कानूनी तौर पर सलाह ली जाती है, जिहड़ा साडा संविधान कहिंदा उस दे बारे सोचा जाता। बहुत सारे सवाल है सरकार दे अगे, पर सरकार अगे सवाल बड़ा महत्वपूर्ण है, जिहड़ा सवाल है जिहड़ा शायद
विरोधी पार्टियां पुछदियां तो है, पर विरोधी पार्टियां के सवाल से भी हुण शायद जनता को यकीन नहीं है कि वो साडे लई सवाल पूछ रहे हैं, पर असी तुहाडे लई सवाल पूछ रहे हैं क्योंकि ये पैसा तुसी देना। ब्रेक तो वापस आ रहा मैं। ਵਾਲੀਕੋ ਪੁੱਛ ਰਿਹਾ ਵਿੱਤੀ ਯੋਜਨਾ ਕਿਹੜੀ, ਪੰਜਾਬ ਸਰਕਾਰ ਨੇ ਸਲਾਹਕਾਰ ਲਾਉਣ ਵਾਲੀ ਸਲਾਹ ਕਿਸ ਤੋਂ ਲਈ, ਇਸ ਦਾ ਜਵਾਬ ਸ਼ਾਇਦ ਨਹੀਂ ਮਿਲੇਗਾ ਪਰ ਮੈਂ ਪੁੱਛੂੰਗਾ ਜ਼ਰੂਰ। ਵਾਪਸ ਆਏ ਅਸੀਂ ਬ੍ਰੇਕ ਤੋਂ ਬਾਅਦ। ਰੋਪੜ ਸਾਹਿਬ, ਸਵਾਲ ਤੁਹਾਡੇ 'ਤੇ ਹੈ, ਹਜੇ ਆਰਡੀਨੈਂਸ ਨੂੰ ਮਨਜ਼ੂਰੀ ਨਹੀਂ ਮਿਲੀ, ਮੋਹਰ ਨਹੀਂ ਲੱਗੇਗੀ ਐਕਟ, ਉਹ ਜਿਹੜਾ ਸੋਧ ਬਿੱਲ ਆ ਉਹ ਐਕਟ ਦੇ ਰੂਪ ਵਿੱਚ ਨਹੀਂ ਬਣਿਆ ਗਾ, ਉਸ ਤੋਂ ਪਹਿਲਾਂ ਹੀ ਤੁਸੀਂ ਉਹਨਾਂ ਨੂੰ ਸਟਾਫ ਦੇ ਦਿੱਤਾ, ਕੋਠੀਆਂ ਦੇ ਦਿੱਤੀਆਂ, ਕਾਰਾਂ ਦੇ ਦਿੱਤੀਆਂ। ਨਹੀਂ ਦੇਖੋ, ਪਟੜੀ ਸਾਹਿਬ ਆ ਰਿਹਾ ਨੇ ਤੁਹਾਡੇ। ਦੇਖੋ ਗੱਲ ਇਹ ਹੈ ਵੀ ਵੈਸੇ ਵੀ ਇਹ ਇੱਕ ਕਨਵੈਨਸ਼ਨ ਹੈ, ਜਦੋਂ ਅਸੀਂ ਐਕਟ ਕੋਈ ਚਲਾ ਜਾਂਦਾ ਹੈਗਾ ਉਹ ਜਿਹੜੀਆਂ ਚੀਜ਼ਾਂ ਨੇ ਉਹ ਆਲਰੇਡੀ ਇੰਪਲੀਮੈਂਟ ਹੋ ਜਾਂਦੀਆਂ ਨੇ। ਦੂਜੀ ਗੱਲ, ਮੈਂ ਇੱਕ ਗੱਲ ਇਹਦੇ ਵਿੱਚ ਥੋੜ੍ਹਾ ਟੈਕਨੀਕਲ ਗੱਲ ਕਰ ਲਈਏ ਰੋਪੜ ਸਾਹਿਬ, ਆਪਾਂ ਤੇਜ਼ ਨਾ ਭੱਜੀਏ, ਮੈਨੂੰ ਥੋੜ੍ਹਾ ਜਿਹਾ ਸਮਝਾ ਦਿਓ ਕਿ ਤੁਹਾਨੂੰ ਇਹ ਲੱਗਦਾ ਕਿ ਰਾਜਪਾਲ ਸਾਹਿਬ ਕੋਲ ਜਿਹੜਾ ਸਦਨ ਨੇ ਭੇਜਿਆ ਆਰਡੀਨੈਂਸ ਉਹ ਪਾਸ ਹੋ ਹੀ ਜਾਵੇਗਾ, ਉਹਦੇ 'ਚ ਕੋਈ ਅੜਿੱਕਾ ਨਹੀਂ ਹੋਊਗਾ, ਇਹ ਆਮ ਤੌਰ 'ਤੇ ਇਹ ਸਮਝਿਆ ਜਾਂਦਾ? ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਤੁਹਾਨੂੰ ਫਿਰ ਪ੍ਰੋਸੀਜਰ ਤਾਂ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ। ਉਹ ਦੇਖੋ ਜਿਹੜੇ ਰਾਜਪਾਲ ਸਾਹਿਬ ਨੇ ਉਹ ਇੱਕ ਵਾਰ ਮੋੜ ਸਕਦੇ ਆ, ਦੋ ਵਾਰ ਮੋੜ ਸਕਦੇ ਆ, ਅਲਟੀਮੇਟਲੀ ਬਾਅਦ ਤਾਂ ਉਹ ਪਾਸ ਹੀ ਗਿਣੇ ਜਾਂਦੇ। ਅੱਛਾ, ਇਹੀ ਸੋਚ ਕੇ ਸਰਕਾਰ ਅੱਗੇ ਵਧਦੀ ਹੈ। ਜੋ ਮੈਂ ਕਹੂੰ, ਮੈਂ ਲੀਗਲ ਲੀਗਲ ਮੈਂ ਲੀਗਲ ਗੱਲ ਕਰਦਾ, ਸਵਾਲ ਮੈਂ ਤੁਸੀਂ ਨਹੀਂ ਤੁਸੀਂ ਲੀਗਲ ਸਵਾਲ ਤਾਂ ਸੁਣੋ ਰੋਪੜ ਸਾਹਿਬ, ਇਦਾਂ ਨਾ ਕਰੋ, ਇਦਾਂ ਨਾ ਕਰੋ ਵੀ ਇਹਦਾ ਮਤਲਬ ਸਰਕਾਰ ਤਾਂ ਹੀ ਅੱਗੇ ਤੁਰ ਪਈ, ਸਰਕਾਰ ਨੂੰ ਲੱਗਿਆ ਕਿ ਸਟਾਫ ਸੂਫ ਦੇ ਦਈਏ ਤਾਂ ਹੀ ਕੰਮ ਚੱਲੂਗਾ, ਹੁਣ ਅਕਾਲੀ ਦਲ ਪਾਰਟੀ ਦਾ। ਅਕਾਲੀ ਦਲ ਪਾਰਟੀ ਵਾਲੇ ਕਹਿੰਦੇ ਨਾ ਵੀ ਜਿਹੜੇ ਇਹਨਾਂ ਦੇ ਡੱਡੂ ਛਾਲਾ ਮਾਰਨ ਨੂੰ ਫਿਰਦੇ ਆ, ਇੱਕ ਤਾਂ ਇਹ ਜਿਹੜੇ ਪੋਲੀਟੀਕਲ ਕਲਾਸ ਨੂੰ ਡੱਡੂ ਗਿਣਦੇ ਆ, ਮੈਂ ਖੈਰ ਅਸੀਂ ਤਾਂ ਨਹੀਂ ਗਿਣਦੇ ਸਾਡੀ ਪਾਰਟੀ 'ਚ, ਇਹ ਜ਼ਰੂਰ ਗਿਣਦੇ ਆ ਕਿਉਂਕਿ ਇਹਨਾਂ ਦੇ ਜਿਹੜੇ ਸੀਨੀਅਰ ਡੱਡੂ ਸੀ, ਚਾਹੇ ਉਹ ਬ੍ਰਹਮਪੁਰਾ ਸਾਹਿਬ ਸੀ, ਚਾਹੇ ਉਹ ਸੇਵਾ ਸਿੰਘ ਸੇਖਵਾਂ ਸਾਹਿਬ ਸੀ, ਹੈ ਜਿਹੜੇ ਬੜੇ ਜਿਹਨਾਂ ਨੂੰ ਇਹ ਬਹੁਤ ਵੱਡੇ ਵੱਡੇ ਅਹੁਦੇ ਦਿੰਦੇ ਰਹੇ ਆ, ਉਹਨਾਂ ਨੂੰ ਇਹ ਡੱਡੂ ਗਿਣਦੇ ਆ, ਕਿਉਂਕਿ ਹੁਣ ਢੀਂਡਸਾ ਸਾਹਿਬ ਜਿਹਨਾਂ ਨੂੰ ਇਹਨਾਂ ਦਾ ਜਿਹਨਾਂ ਦਾ ਸਟੇਟਸ ਸਾਨੂੰ ਵੀ ਨਹੀਂ ਪਤਾ, ਔਰ ਇਹਨਾਂ ਨੂੰ ਵੀ ਨਹੀਂ ਪਤਾ ਵੀ ਉਹ ਅਕਾਲੀ ਦਲ 'ਚ ਹੈ ਕਿ ਨਹੀਂ ਹੈ, ਉਹ ਵੀ ਛਾਲਾ ਮਾਰ ਰਿਹਾ, ਉਹਨਾਂ ਨੂੰ ਵੀ ਡੱਡੂ ਗਿਣਦੇ ਆ, ਔਰ ਪਰਮਿੰਦਰ ਸਿੰਘ ਢੀਂਡਸਾ ਨਹੀਂ, ਇਹਨਾਂ ਨੇ ਜੋ ਡੱਡੂ ਛੱਡਿਆ ਇਸ ਕਰਕੇ ਮੈਨੂੰ ਨਹੀਂ ਸਮਝ ਆ ਰਹੀ ਵੀ ਇਹ ਉਹਨਾਂ ਨੂੰ ਡੱਡੂ ਗਿਣਦੇ ਨੇ ਕਿ ਨਹੀਂ। ਥੋੜ੍ਹਾ ਵਾਪਸ ਆ ਜੀ, ਵਾਪਸ ਆ ਜੀ। ਹਾਂਜੀ, ਧਾਨੀ ਸਾਹਿਬ ਤੁਸੀਂ ਇਸ ਮਾਮਲੇ 'ਤੇ ਜਿਹੜੇ ਸਵਾਲ ਖੜੇ ਕਰਦੇ ਪਏ ਹੋ, ਤੁਸੀਂ ਸਪੀਕਰ ਸਾਹਿਬ ਨੂੰ ਮਿਲੇ? ਗਵਰਨਰ ਸਾਹਿਬ ਨੇ ਕਿਹਾ ਕਿ ਠੀਕ ਹੈ, ਮੈਂ ਇਹਦੇ ਬਾਰੇ ਮਤਲਬ ਜਿਹੜਾ ਹੈਗਾ ਵਿਚਾਰ ਕਰੂੰਗਾ। ਤੁਹਾਨੂੰ ਇਹ ਗਵਰਨਰ ਸਾਹਿਬ ਵੱਲੋਂ ਇੱਕ ਲਿੱਤਾ ਹੋਇਆ ਸਹੀ ਜਿਹੜਾ ਸਵਾਲ ਹੈ, ਜਿਹੜਾ ਗਵਰਨਰ ਸਾਹਿਬ ਵੱਲੋਂ ਪੁੱਛੇ ਗਏ 13 ਸਵਾਲ, ਇਹ ਅਕਾਲੀ ਦਲ ਕਰਕੇ ਪੁੱਛੇ ਗਏ ਜਾਂ ਆਮ ਆਦਮੀ ਪਾਰਟੀ ਕਰਕੇ ਪੁੱਛੇ ਗਏ? ਨਹੀਂ ਨਹੀਂ, ਜਾਂ ਗਵਰਨਰ ਸਾਹਿਬ ਨੇ ਆਪ ਸੋਚਿਆ ਕਿ ਉਹ ਜਿਹੇ ਸਵਾਲ ਪੁੱਛਣ ਲਾਜ਼ਮੀ ਹੈਗੇ ਆ, ਜਾਂ ਗਵਰਨਰ ਸਾਹਿਬ ਦੇ ਪਿੱਛੇ ਕੋਈ ਇਹੋ ਜਿਹੀ ਸਿਆਸੀ ਜਿਹੜੇ ਤੁਸੀਂ ਸਵਾਲ ਖੜੇ ਕਰਤੇ ਆ ਜਿਹਨਾਂ ਕਰਕੇ ਗਵਰਨਰ ਸਾਹਿਬ ਨੂੰ ਪੁੱਛਣੇ ਪਏ, ਤੁਹਾਨੂੰ ਕੀ ਲੱਗਦਾ? ਮੈਂ ਦੇਖੋ KP ਜੀ, ਮੈਨੂੰ ਇੱਕ ਮਿੰਟ ਦਿਓ, ਸਿਰਫ ਇੱਕ ਮਿੰਟ। ਇਹ ਜਿਹੜੇ 13 ਸਵਾਲ ਕਰੇ ਆ ਨਾ ਉਹਨਾਂ ਨੇ, ਮੈਂ 13 ਸਵਾਲਾਂ ਦਾ ਇੱਕ ਸਵਾਲ ਬਣਾਉਂਦਾ, ਔਰ ਇਸ ਚੀਜ਼ ਨੂੰ ਜਿਹੜਾ ਹੈਗਾ ਵਕੀਲ ਸਾਹਿਬ ਪੂਰਾ ਸਮਝਣਗੇ। ਸਿੰਪਲ ਗੱਲ ਇਹ ਹੈਗੀ ਹੈ ਕਿ ਇਸ ਤਰ੍ਹਾਂ ਦੇ ਜਦੋਂ ਐਡਵਾਈਜ਼ਰ ਬਣਾ ਦੇਣੇ, ਐਡਵਾਈਜ਼ਰਾਂ ਦੀ ਟੀਮ ਤਕਰੀਬਨ 25 ਦੀ ਹੈਗੀ ਆ, ਜਿਹਦੇ 'ਚ OSD ਹੈਗੇ ਆ, OSDਆਂ ਤੋਂ ਬਾਅਦ ਇਹਨਾਂ ਨੇ ਕੁਛ ਐਡਵਾਈਜ਼ਰ ਲਾਏ, ਉਹ ਤੋਂ ਬਾਅਦ 6 ਇਹ ਜਿਹੜੇ ਹੈਗੇ ਆ MLA ਐਡਵਾਈਜ਼ਰ ਲਾਏ। ਕੁਐਸਚਨ ਕਿੰਨਾ ਕੁ ਹੈਗਾ ਉਹਨਾਂ ਦਾ? ਕੁਐਸਚਨ ਬੜਾ ਸਿੰਪਲ ਹੈਗਾ, ਉਹ ਇੱਕ ਦੇਖੋ, ਇਹ 13 ਕੁਐਸਚਨ ਬਣਾਏ ਹੋਏ ਆ, ਇੱਕ ਕੁਐਸਚਨ ਬਣਦਾ ਹੈਗਾ। ਨੰਬਰ 1, ਇਹਨਾਂ ਦਾ ਲੀਗਲ ਸਟੇਟਸ ਕੀ ਹੈਗਾ? ਨੰਬਰ 2, ਇਹ ਓਥ ਵਾਲੇ ਹੈਗੇ ਆ ਕਿ ਵਿਦਆਊਟ ਓਥ ਹੈਗੇ ਆ? ਇਹਨਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਲੀਗਲ ਸਟੇਟਸ ਕੀ ਹੋਊਗਾ? ਇਹ ਜਵਾਬਦੇਹ ਕਿਹਨੂੰ ਹੋਣਗੇ? ਇਹ ਜਿਹੜਾ ਹੈਗਾ, ਇਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗਾ ਲੀਗਲ ਅਕਾਊਂਟੇਬਿਲਟੀ ਕੀ ਹੈਗੀ ਆ ਹਾਈ ਕੋਰਟ ਦੇ ਕੇਸ ਦਾ? ਇਹਨਾਂ ਦੀ ਫੰਕਸ਼ਨਿੰਗ, ਇਹਨਾਂ ਦੀ ਸਟਾਫ, ਇਹਨਾਂ ਦੀਆਂ ਗਵਰਨਮੈਂਟ ਫਾਈਲਾਂ, ਉਹਨਾਂ 'ਤੇ ਇਹ ਦਸਤਖਤ ਕਰ ਸਕਦੇ ਜਾਂ ਨਹੀਂ ਕਰ ਸਕਦੇ? ਦੇਖੋ, ਕੌਂਸਟੀਟਿਊਸ਼ਨ ਦੇ ਮੁਤਾਬਕ ਜਿਹੜੀ ਸਟੈਚੂਟਰੀ ਬੋਡੀ ਹੈਗੀ ਆ, ਉਸ ਬੋਡੀ ਦੇ ਵਿੱਚ ਹਰ ਚੀਜ਼, ਹਰ ਬੰਦਾ ਅਕਾਊਂਟੇਬਲ ਹੈਗਾ। ਇਹਨਾਂ ਬੰਦਿਆਂ ਬਾਰੇ ਇਹੀ ਗਵਰਨਰ ਸਾਹਿਬ ਨੇ ਕੁਐਸਚਨ ਕੀਤਾ ਹੈਗਾ ਕਿ ਆਹ ਗੱਲਾਂ ਜਿਹੜੀਆਂ ਹੈਗੀਆਂ ਕਲੀਅਰ ਕਰਕੇ ਦੱਸੋ ਵੀ ਇਹ ਕਿਵੇਂ ਹੈਗੀਆਂ। ਦੇਖੋ ਹੁਣ ਜਿਵੇਂ ਗਰਗ ਸਾਹਿਬ ਨੇ ਇੱਕ ਗੱਲ, ਹਾਂਜੀ ਮੇਰਾ ਸਵਾਲ ਦਾ ਜਵਾਬ ਦਿਓ ਤੁਸੀਂ ਕਿ ਹਾਈ ਕੋਰਟ ਹੁਣ ਇਸ ਵਕਤ ਇਸ ਮੌਕੇ 'ਤੇ ਸੋਧ ਬਿੱਲ ਤੋਂ ਬਾਅਦ ਕੀ ਸਟੇ ਲਾ ਸਕਦਾ? ਬਿਲਕੁਲ ਲਾ ਸਕਦਾ ਜੀ, ਇਹ ਤਾਂ ਸਾਰੇ ਕੁਐਸਚਨ ਰੇਜ਼ ਹੋ ਗਏ, ਸਾਰੇ ਦੇ ਸਾਰੇ ਹਾਈ ਕੋਰਟ ਦੇ ਸਾਹਮਣੇ ਇਹ ਕੁਐਸਚਨ ਰੇਜ਼ ਹੋ ਗਏ। ਇਹ ਈਵਨ ਮੈਂ ਤੁਹਾਨੂੰ ਦੱਸਦਾ ਜੀ, ਹਾਈ ਕੋਰਟ ਇਹਨਾਂ ਕੁਐਸਚਨਸ ਦੇ ਉੱਤੇ ਹੈਗਾ ਜਿਹੜਾ ਸੂਆ ਮੋਟਰ ਨੋਟਿਸ ਲੈ ਸਕਦੀ ਹੈ। ਠੀਕ ਹੈ ਪੱਟੀ ਸਾਹਿਬ, ਸਵਾਲ ਇਹ ਹੈਗਾ ਜੋ ਤੁਸੀਂ ਹੁਣ ਵਿੱਚ ਕਹਿ ਰਹੇ ਸੀ, ਜੋ ਰੋਪੜ ਸਾਹਿਬ ਨੂੰ ਮੈਂ ਸਵਾਲ ਕਰ ਰਿਹਾ ਸੀਗਾ ਕਿ ਆਫਿਸ ਦੇ ਦਿੱਤਾ, ਕੋਠੀਆਂ ਦੇ ਦਿੱਤੀਆਂ, ਸਟਾਫ ਦੇ ਦਿੱਤਾ, ਜੇ ਉਹ ਸਾਰਾ ਕੁਛ,
कि जिहड़ी हुण अगली सुनवाई होनी है एडवोकेट जनरल दे सामने तुसीं भी खड़े होवोंगे उत्थे ज़िरा दे विच पार्टिसिपेट करदे होवोंगे कि तुसीं उत्थे इह इशू रखोगे कि ऑर्डीनेंस पास होण तों पहलां इह सब कुछ रखिया गया जां सुनवाई दा कोई होर पक्ष वी तुहाडे कोल है। के पी जी इहने थोड़ी जी मेरी जिहड़ी एफर्ट होर वधा दित्ती है, दो कारणां करके इह एफर्ट वध गई है। पहली गल तां इह है वी इहनां नूं सारे बेनीफिट्स दे दित्ते ने, कोठियां कारां दे सारा कुछ दे दित्ता है, और अजे बिल एक्ट पास नहीं होया तो फाइनेंस डिपार्टमेंट ने इन्होंने दी फाइनैशियल बर्डन किमें झलिया या किस हिसाब से झलिया, ये प्रिवेंशन ऑफ करप्शन एक्ट के दायरे च आउंदा है या नहीं आउंदा, पहला सवाल तो यह है मेरे लिए। क्वेश्चन भी है हू विल बीयर, हू विल बीयर। दूजी चीज यह है अगर ये इन्ना तो तुहानू समझ आ गया होगा प्रिवेंशन ऑफ करप्शन एक्ट च आउंदा या नहीं आउंदा, यह आउंदा प्रिवेंशन ऑफ करप्शन एक्ट च आउंदा है, जे सरकारी खजाने नाल कोई भी बंदा खिलवाड़ करदा तुसीं ये मामला भी चक रहे हो नाल, बिल्कुल चकांगा। और दूजी चीज यह है इहदे विच एक रोल मैनू अपोजिशन का भी निभाना पैना है, एज ए लीगल प्रैक्टिशनर जिहदे विच मैं ये गल कह रहा, और मैनू इहदे कहने कोई दिक्कत नहीं। जिहड़ा डिसक्वालीफिकेशन एक्ट है उहदा एम एंड ऑब्जेक्ट सी जिहड़ा वह डिफीट हो गया, और इहदी जिहड़ी है पटीशन जिहड़ी है स्पीकर साहब कोल जाएगी, इन्हां छे दे छे बंदियां दी डिसक्वालीफिकेशन दी मैं प्रेयर कर रहा और बहुत छेती कर देंगा, छेती तुहाडे कोल खबर पहुंच जाएगी। डिसक्वालीफाई मतलब विधायकी तो, विधायकी तो डट कर मैनूं थोड़ा तुसीं समझा दो, तुसीं वैसे कानून दे जानकार नहीं पर तुहाडी जानकारियां सारियां होंदियां तुहाडे कोल, जिहड़ा इन्हां ने प्रिवेंशन ऑफ करप्शन एक्ट की गल कीती है तुहानूं लगदा उह इहदे विच लागू हुंदा? देखो जिथों तक सवाल है वी उह करप्शन तां हुंदी जे उहनां ने करी होवे, उहनां नूं लाता किसी भी बंदे नूं सरकार फड़ के ला दिंदी है, जिन्ना चिर प्रूव नहीं कराया जाता भी यदा परसनल वैसटड इंट्रस्ट से उन्ना चिर वो तो करप्शन का किसी है कहूँ मैंने इसे सरकार ने लाई रखा वो इशू वक्र है, हालांकि मैं तनखा नहीं ली, कोई कह सकता जी इनको क्यों लाता है। इन्होंने विधायकों इन्होंने विधायकों ने बाहर जो बयान दिए थे डट करके विचो दो तीन ने यह गल कही थी असी कोई फायदा नहीं लैन जा रहे। मैं आ रहा उस गल के उत्ते, देखो एक गल है आप दो तीन दो गलों को डिफरेंशिएट करके चलीए, एक हैगा भी इन्हों लाने की लड़ नहीं सी लाया गलत है, दूजा हैगा भी जब ऑर्डीनेंस है ठीक है गवर्नर साहब वापस भेज सकते हैं फिर दोबारा सलाह वास्ते भी, पर अल्टीमेटली गवर्नर साहब या प्रेजिडेंट को ले, क्योंकि साड़ी पार्लीमेंट्री सिस्टम है गवर्नमेंट का, दो लीगल माहर बैठे ने कि वह यह है भी वह ऐ नहीं है भी वह रद्द ही हो जाता है, हाई कोर्ट उन्होंने रद्द कर दे, कोर्ट रद्द कर दे वक्री गल है, यानी कि गवर्नर साहब को ले पास हो ही जाएगा, गवर्नर साहब को तो पास होना ही है उन, क्योंकि उठे पास कर सरकार ताई कॉन्फिडेंस चला ज्यादा मिले मेरा जरा सवाल है एक बंदे की चोन करती तुम चोन करके जो अपॉइंटमेंट ऑर्डर नहीं करे वो अपॉइंटमेंट ऑर्डर च कोई लीगल हिच है कोई भी होवे तुसी उन्हों ला के मिल सकते हो, इदा जद तक एक्ट बने ही नहीं ऑर्डीनेंस जारी बने ही नहीं, ये ऑर्डीनेंस नहीं बनया जिन्ना चर गवर्नर की असेंट नहीं मिलती ये ऑर्डीनेंस नहीं मनिया जा सकता लीगली, आ दो माहर बैठे ने जब ऑर्डीनेंस ही नहीं हैगा तो वो अंडर तुसी एक्शन किवें लै सकते हो। देखो एक चीज मैं इत्थे पैसा तुहाडी गल नूं वड्डी करांगा मैं, वो ये है ਬਈ ਇਹਨਾਂ ਦੇ ਅਪੁਆਇੰਟਮੈਂਟ ਆਰਡਰ ਪਹਿਲਾਂ ਜਿਹੜੇ ਨੇ ਇਸ਼ੂ ਹੋ ਗਏ ਨੇ ਐਕਟ ਦੇ ਜਨਮ ਲੈਣ ਤੋਂ ਪਹਿਲਾਂ ਹੀ, ਆਰਡੀਨੈਂਸ ਦੇ ਜਨਮ ਲੈਣ ਤੋਂ ਪਹਿਲਾਂ ਹੀ, ਉਹ ਚੈਲੰਜ ਹੈ, ਅੰਡਰ ਚੈਲੰਜ ਹੈ, ਅੰਡਰ ਚੈਲੰਜ ਆ ਉਹ, ਅੰਡਰ ਚੈਲੰਜ ਹੈ ਇਨ ਮਾਈ ਰਿਟ, ਔਰ ਮੈਂ ਉਹਨਾਂ ਦੀ ਕੁਐਸਚਨ ਮੰਗੀ ਹੈ ਜੇ ਉਹ ਅਪੁਆਇੰਟਮੈਂਟ ਆਰਡਰ ਇਸ਼ੂ ਹੋ ਗਏ ਨੇ ਤੇ ਉਹਦੇ ਉੱਤੇ ਅੱਗੋਂ ਜਿਹੜੀ ਕਾਰਵਾਈ ਸੀ ਬਿੱਲ ਜਾਂ ਆਰਡੀਨੈਂਸ ਜਾਂ ਜੇ ਅੰਡਰ ਚੈਲੰਜ ਹੈਗੇ ਆ ਕੀ ਤੁਹਾਡੇ ਕੋਲ ਇਹਨਾਂ ਨਿਯੁਕਤੀ ਪੱਤਰ ਹੈ? ਬਿਲਕੁਲ ਨਿਯੁਕਤੀ ਪੱਤਰ ਨੇ ਔਰ ਰਿਟ ਦੇ ਨਾਲ ਲੱਗੇ ਹੋਏ ਨੇ ਮੇਰੇ ਲੱਗੇ ਹੋਏ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਫੈਕਟ ਦੇ ਤਹਿਤ ਗੱਲ ਹੋਵੇਗੀ, ਐਵੇਂ ਹਵਾ ਵਿੱਚ ਗੱਲਾਂ ਨਹੀਂ ਹੋਣਗੀਆਂ ਕਿਉਂਕਿ ਸਿਆਸਤ ਤੁਹਾਨੂੰ ਹਵਾ ਵਿੱਚ ਉਲਝਾਉਣਾ ਚਾਹੁੰਦੀ ਹੈ। ਮੈਂ ਫੈਕਟਸ 'ਤੇ ਗੱਲ ਕਰੂੰਗਾ ਅਤੇ ਇਹ ਪੁੱਛੂੰਗਾ ਸਵਾਲ ਕਿ ਸਲਾਹਕਾਰਾਂ ਵਾਲਾ ਸਿਆਸੀ ਏਜੰਡਾ ਕੀ ਹੈ, ਅਤੇ ਜੇ ਖਜ਼ਾਨਾ ਖਾਲੀ ਹੈਗਾ ਅਤੇ ਤੁਸੀਂ ਬਹੁਤ ਵੱਡੇ ਸਵਾਲੀ ਹੈਗੇ ਹੈ, ਉਸ ਦੇ ਬਾਵਜੂਦ ਤੁਹਾਡੇ ਖਜ਼ਾਨੇ ਨੂੰ ਖੋਰਾ ਕਿਉਂ ਲਾਇਆ ਜਾ ਰਿਹਾ? ਇਕੱਲਾ ਸਵਾਲ ਖਜ਼ਾਨੇ ਦਾ ਨਹੀਂ, ਸਵਾਲ ਨੈਤਿਕਤਾ ਦਾ ਹੈਗਾ, ਸਵਾਲ ਸੰਵਿਧਾਨ ਦਾ ਹੈਗਾ, ਸਵਾਲ ਹੈ ਜਿਹੜਾ ਇਸ ਸਿਆਸੀ ਸੋਚ ਦਾ ਵੀ ਹੈਗਾ, ਸਿਆਸੀ ਸਿਸਟਮ ਦਾ ਵੀ ਹੈਗਾ, ਉਸ ਸਿਸਟਮ ਨੂੰ ਵੀ ਸੁਧਾਰਨਾ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਇਹ ਸਾਰੇ ਸਵਾਲ ਹੋਣਗੇ, ਕੌਣ ਹੈ ਜਿਹੜਾ ਉਹ ਇਸ ਐਕਟ ਦੀ ਵਾਇਲੇਸ਼ਨ ਕਰ ਰਿਹਾ, ਕੌਣ ਇਸ ਨੈਤਿਕਤਾ ਨੂੰ ਛਿੱਕੇ 'ਤੇ ਟੰਗ ਰਿਹਾ, ਬਹੁਤ ਸਾਰੇ ਇਹੋ ਜਿਹੇ ਸਵਾਲ ਹੋਣਗੇ ਕਿ ਸਰਕਾਰ ਦਾ ਪੱਖ ਹੈ ਜਿਹੜਾ ਸਹੀ ਹੈਗਾ ਜਾਂ ਇਹ ਸਿਆਸੀ ਨੁਕਤੇ ਹੈਗੇ ਆ, ਸਿਆਸੀ ਵਿਰੋਧ ਹੋ ਰਿਹਾ, ਇਹ ਸਭ ਦੇ ਸਵਾਲ ਹੋਣਗੇ। ਬ੍ਰੇਕ ਤੋਂ ਫਿਰ ਵਾਪਸ ਆ ਰਿਹਾ। ਇਹ ਸਵਾਲ ਇੱਕੋ ਪੁੱਛਣਾ ਸਵਾਲ ਸੀ, ਪੁੱਛਣਾ ਵਿੱਤੀ ਬੋਜਨਾ ਕਰੀ ਪੰਜਾਬ ਸਰਕਾਰ ਨੇ ਸਲਾਹਕਾਰ ਲਾਉਣ ਵਾਲੀ ਸਲਾਹ ਕਿਸ ਤੋਂ ਲਈ? ਰੋਪੜ ਸਾਹਿਬ ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ। ਰੋਪੜ ਸਾਹਿਬ ਵੈਸੇ ਇਹ ਸਵਾਲ ਬਣਦਾ ਨਹੀਂ ਪਿਆ ਸੀ ਪਰ ਇਹ ਸਵਾਲ ਆ ਰਿਹਾ, ਤੁਸੀਂ ਚੇਅਰਮੈਨੀਆਂ ਵੀ ਵੰਡਤੀਆਂ, ਇਸ ਤੋਂ ਇਲਾਵਾ ਹੋਰ ਵੀ ਬੜਾ ਕੁਛ ਕਰ ਰਹੇ ਹੋ ਤੁਸੀਂ, ਵੈਸੇ ਖਜ਼ਾਨਾ ਖਾਲੀ ਹੈ, ਵੈਸੇ ਕੇਂਦਰ ਸਰਕਾਰ ਜੀ ਐਸ ਟੀ ਰਿਫੰਡ 'ਤੇ ਤੁਹਾਨੂੰ ਰੋਕ ਰਹੀ ਹੈ, ਇਹ ਸਭ ਹੋ ਕੀ ਰਿਹਾ? ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਸਿੱਕੇ ਨੂੰ ਕਿਸ ਤਰੀਕੇ ਨਾਲ ਪ੍ਰਭਾਸ਼ਿਤ ਕਰਨਾ ਚਾਹੁੰਦੇ ਹੋ ਤੁਸੀਂ? ਦੇਖੋ ਜਿਹੜੇ ਪੋਲੀਟੀਕਲ ਕੋਈ ਨਵੀਂ ਤਾਂ ਪੋਸਟ ਬਣਾਈ ਨਹੀਂ, ਜਿਹੜੀਆਂ ਪੋਸਟਾਂ ਹੈਗੀਆਂ ਉਹਨਾਂ ਦੇ ਤਾਂ ਚੇਅਰਮੈਨ ਲੱਗਣੇ ਹੀ ਨੇ, 3 ਸਾਲ ਬਾਅਦ ਲਾ ਰਹੇ ਹਾਂ। ਇੱਕ ਮਿੰਟ ਮੈਨੂੰ ਦੱਸੋ, ਰੋਪੜ ਸਾਹਿਬ ਆਪਾਂ ਸਵਾਲ ਦਰ ਸਵਾਲ ਚੱਲੀਏ, ਜਿਹੜੇ ਚੇਅਰਮੈਨ ਲਾਉਂਗੇ ਉਹਨਾਂ ਨੂੰ ਕੋਈ ਪਤਾ ਮਿਲਦਾ?
ਬੜੇ ਨੋਮੀਨਲ ਦੇ ਪੱਤੇ ਅੱਛਾ ਇੱਕ ਮਿੰਟ ਸੁਣ ਲਓ ਚੰਡੀ ਵਾਲੀ ਗੱਡੀ ਉਹ ਕਿਸੇ ਨੂੰ ਨਹੀਂ ਮਿਲਦੀ ਨੋਮੀਨਲ ਦੇ ਪੱਤੇ ਅੱਛਾ ਕੋਈ ਸਟਾਫ ਮਿਲਦਾ ਕੋਈ ਸਲਾਹਕਾਰ ਨਾਲ ਲੱਗਦਾ ਕੋਈ ਓਐਸਟੀ ਹੁੰਦਾ ਕੁਝ ਹੁੰਦਾ ਉਹ ਸਰ ਜਾ ਕੇ ਤੁਸੀਂ ਦੇਖ ਲਓ ਨੋਮੀਨਲ ਦੇ ਪੱਤੇ ਆ ਤਿੰਨ ਤਿੰਨ ਚੇਅਰਮੈਨਾਂ ਕੋਲ ਇੱਕ ਸਟਾਫ ਹੁੰਦਾ ਕਿੰਨਾ ਕੁ ਉੱਥੇ ਸਟਾਫ ਹੈ ਕੁਝ ਨਹੀਂ ਹੈ ਐਡਾ ਵੱਡਾ ਵੀ ਜਿੰਨਾ ਆਪਾਂ ਗੱਲ ਕਰਦੇ ਹਾਂ ਦੇਖੋ ਜਿਹੜੀਆਂ ਐਕਟਿਵ ਚੇਅਰਮੈਨੀਆਂ ਨੇ ਉਹ ਕੁਛ ਨੇ ਜਿਵੇਂ ਪੀ ਐਸ ਪੀ ਸੀ ਐਲ ਦੀ ਆ ਉਹ ਅਸੀਂ ਇੱਕ ਟੈਕਨੋਕਰੇਟ ਲਾਇਆ ਹੋਇਆ ਉਹ ਵੀ ਸਿਲੈਕਸ਼ਨ ਕਰਕੇ ਲਾਇਆ ਠੀਕ ਹੈ ਨਾ ਇੱਦਾਂ ਪੋਲਿਊਸ਼ਨ ਬੋਰਡ ਦਾ ਉਹ ਵੀ ਇੱਕ ਟੈਕਨੋਕਰੇਟ ਲਾਇਆ ਹੈਗਾ ਉਹ ਜਿਹੜੇ ਉੱਥੇ ਜਿੱਥੇ ਕੰਮ ਹੈਗਾ ਜਿੱਥੇ ਕੋਈ ਦੇਖਣ ਵਾਲਾ ਹੁਣ ਕਈ ਚੇਅਰਮੈਨ ਤਾਂ ਹੁਣ ਦੇਖੋ ਗੱਲ ਇਹ ਆ ਨਾ ਵੀ ਹੁਣ ਸਾਡੇ ਕੋਲ ਇੱਦਾਂ ਦੀਆਂ ਹੈਗੀਆਂ ਪੋਸਟਾਂ ਬਣੀਆਂ ਹੋਈਆਂ ਨੇ ਉੱਥੇ ਗੁਸਟਾਫ ਤੁਹਾਡੀ ਮਜਬੂਰੀ ਆ ਲਾਉਣਾ ਨਾ ਉਹ ਮਜਬੂਰੀ ਕੋਈ ਨਹੀਂ ਦੇਖੋ ਇੱਕ ਗੱਲ ਹੈ ਕਿ ਹੁਣ ਦੇਖੋ ਪੋਲੀਟੀਕਲ ਸੈਟਅਪ ਹੈ ਉਹਨੇ ਨੇ ਮਜਬੂਰੀ ਕਿਉਂ ਸਰ ਜੀ ਪੋਲੀਟੀਕਲ ਸੈਟਅਪ ਹੈ ਐਸਪੀਰੇਸ਼ਨ ਤੇ ਪੋਲੀਟੀਕਲੀ ਜਿਹੜੇ ਇਲੈਕਸ਼ਨ ਲੜੇ ਆ ਸਾਰਿਆਂ ਨੂੰ ਤੁਸੀਂ ਇੱਕ ਮਿੰਟ ਸਾਰਿਆਂ ਨੂੰ ਤੁਸੀਂ ਟਿਕਟ ਦੇ ਕੇ ਨਹੀਂ ਤੁਸੀਂ ਨਿਵਾਜ ਸਕਦੇ ਤਾਂ ਜਿਹੜੇ ਬਾਕੀ ਪੋਲੀਟੀਕਲ ਬੰਦੇ ਆ ਉਹਨਾਂ ਨੂੰ ਵੀ ਤਾਂ ਐਡਜਸਟ ਕਰਨਾ ਹੀ ਹੁੰਦਾ ਠੀਕ ਹੈ ਡਟ ਕਰਕੇ ਇਸ ਸਵਾਲ ਨੂੰ ਐਡਰੈਸ ਕਰਨਾ ਪਵੇਗਾ ਹੁਣ ਇਹ ਕਹਿੰਦੇ ਆ ਵੀ ਐਕਟਿਵ ਚੇਅਰਮੈਨੀਆਂ ਨਾਲ ਸ਼ਬਦ ਬੋਲਿਆ ਹੈਗਾ ਐਕਟਿਵ ਤੇ ਇਨਐਕਟਿਵ ਇਹ ਬੜੇ ਸੋਹਣੇ ਸ਼ਬਦ ਲੱਗਦੇ ਹੈਗੇ ਪਰ ਸਵਾਲ ਇਹ ਹੈਗਾ ਕੁਰਸੀ ਖਾਲੀ ਪਈ ਹੈ ਕਿਸੇ ਨੂੰ ਤਾਂ ਬਿਠਾਉਣਾ ਹੀ ਆ ਸਿਸਟਮ ਹੀ ਇਹੋ ਜਿਹਾ ਬਣਿਆ ਹੋਇਆ ਸਿਸਟਮ ਅਸੀਂ ਕਿਉਂ ਚੇਂਜ ਕਰੀਏ ਕੇ ਪੀ ਜੀ ਜੇ ਤੁਸੀਂ ਚੱਕ ਕੇ ਦੇਖੋ ਪੰਜਾਬ ਸਰਕਾਰ ਦੀ ਡਾਇਰੀ 10 ਸਾਲਾਂ ਦਾ ਕੰਪੈਰੀਜ਼ਨ ਕਰੋਗੇ ਅੱਜ ਤੋਂ 10-15 ਸਾਲ ਪਹਿਲਾਂ ਥੋੜ੍ਹੇ ਜਿਹੇ ਬੋਰਡ 'ਤੇ ਕਾਰਪੋਰੇਸ਼ਨਾਂ ਹੁੰਦੀਆਂ ਸੀ ਹੁਣ ਪਤਾ ਨਹੀਂ ਕਿੰਨੇ ਬੋਰਡ ਕਿੰਨੀਆਂ ਕਾਰਪੋਰੇਸ਼ਨਾਂ ਗਊ ਰਕਸ਼ਕ ਬੋਰਡ ਫਲਾਣਾ ਬੋਰਡ ਬਣਾਤੇ ਹਰ ਬੋਰਡ ਦੇ ਵਿੱਚ ਚੇਅਰਮੈਨ ਦੀ ਇੱਕ ਅਸਾਮੀ ਹੈ ਚਾਹੇ ਉਹ ਜਿਹੜਾ ਚੇਅਰਮੈਨ ਹੈ ਉਹਨੂੰ ਤੁਸੀਂ ਕੁਰਸੀ ਦਿਓ ਚਾਹੇ ਜੋ ਵੀ ਕਰੋ ਔਰ ਜੇ ਟੈਕਨੀਕਲੀ ਅਸੀਂ ਦੇਖੀਏ ਜੇ ਚੇਅਰਮੈਨ ਨਹੀਂ ਹੋਊਗਾ ਕਿਸੇ ਨਾ ਕਿਸੇ ਨੂੰ ਚਾਰ ਦੇਣਾ ਪਊਗਾ ਐਮ ਡੀ ਦੇ ਕਰੇ ਹੋਏ ਆਰਡਰ ਲੀਗਲ ਨਹੀਂ ਹੈਗੇ ਆਰਡਰ ਲੀਗਲ ਉਹਦੇ ਇੱਕ ਲਿਮਿਟ ਤੱਕ ਹੀ ਨੇ ਜਿਹੜੇ ਐਡਮਿਨਿਸਟ੍ਰੇਟਿਵ ਆਰਡਰ ਨੇ ਜਿਹੜੇ ਪਾਲਿਸੀ ਮੈਟਰ ਦੇ ਆਰਡਰ ਨੇ ਉਹ 'ਤੇ ਚੇਅਰਮੈਨ ਦਾ ਹੋਣਾ ਜ਼ਰੂਰੀ ਹੈ ਬਲਕਿ ਇਹਨਾਂ ਨੇ ਮੈਂ ਕਹਾਂਗਾ 3 ਸਾਲ ਡਿਲੇ ਕਰਿਆ ਜਿਹੜੀਆਂ ਕਹਿੰਦੇ ਐਸਪੀਰੇਸ਼ਨਾਂ ਪਹਿਲਾਂ ਪੂਰੀਆਂ ਕਰਦੇ ਵੀ ਆਹ ਇੰਨੀਆਂ ਖਾਲੀ ਪਈਆਂ ਨੇ ਆਓ ਆਪਾਂ ਇਹਨਾਂ 'ਤੇ ਚੇਅਰਮੈਨ ਲਾਈਏ ਅਤੇ ਕੋਈ ਕਿਤੇ ਬੈਨ ਨਹੀਂ ਹੈ ਪੋਲੀਟੀਕਲ ਚੇਅਰਮੈਨ ਲਾਉਣ ਦਾ ਜਿੰਨਾ ਚਿਰ ਉੱਥੇ ਬਹੁਤ ਜ਼ਿਆਦਾ ਟੈਕਨੀਕਲ ਕੰਮ ਨਾ ਹੋਵੇ ਕਿਉਂਕਿ ਟੈਕਨੀਕਲ ਕੰਮ ਵਾਸਤੇ ਐਮ ਡੀ ਲਾਏ ਹੋਏ ਨੇ ਅੱਛਾ ਡਾਕਟਰ ਜਿਹੜੇ ਇਹਨਾਂ ਨੇ ਮਿਸ ਰੋਪੜ ਨੇ ਕਿਹਾ ਵੀ ਸਿਸਟਮ ਇੱਕ ਬਣਿਆ ਹੋਇਆ ਤੁਸੀਂ ਕਹਿ ਰਹੇ ਹੋ ਚੇਅਰਮੈਨੀਆਂ ਚਾਹੀਦੀਆਂ ਹੈਗੀਆਂ ਲਾਉਣੇ ਵੀ ਪੈਂਦੇ ਆ ਕਿਉਂਕਿ ਲੀਗਲ ਸਿਸਟਮ ਇਹੋ ਜਿਹਾ ਹੈਗਾ ਜਦੋਂ ਤੁਸੀਂ ਨੀਤੀਆਂ 'ਤੇ ਮੋਹਰ ਲਾਉਂਦੇ ਹੋ ਸਵਾਲ ਇਹ ਹੈਗਾ ਡਾਕਟਰ ਗਰਗ ਜੇ 3 ਸਾਲ ਨਹੀਂ ਲਾਇਆ ਗਿਆ ਇਹਨਾਂ ਮਤਲਬ ਹੈ ਉਹ ਉਸ 'ਤੇ ਉਦੋਂ ਨੁਕਸਾਨ ਹੋਇਆ ਹਾਂ ਬਿਲਕੁਲ ਮੈਂ ਕਹਿੰਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਉਦੋਂ ਤੁਸੀਂ ਬਿਊਰੋਕ੍ਰੇਸੀ ਦਿਖਾ ਲਈ ਹਰ ਜਿਹੜੀ ਕਾਰਪੋਰੇਸ਼ਨ ਹੈ ਬੋਰਡ ਹੈ ਉਹਦਾ ਐਮ ਡੀ ਹੈ ਜਿਹੜਾ ਉਹ ਆਈ ਏ ਐਸ ਅਫਸਰ ਜਾਂ ਕਿਤੇ ਛੋਟਾ ਮੋਟਾ ਕਾਫੀ ਸੀਨੀਅਰ ਪੀ ਸੀ ਐਸ ਬਿਊਰੋਕ੍ਰੇਸੀ ਜਿਹੜੀ ਹੈ ਉਹਨੂੰ ਖੁਦ ਖੇਡ ਮਿਲੀ ਹੋਈ ਸੀ ਇਹਦਾ ਮਤਲਬ ਇਲਜ਼ਾਮ ਸਹੀ ਲੱਗ ਰਹੇ ਸੀ ਬਿਊਰੋਕ੍ਰੇਸੀ ਸਰਕਾਰ ਚਲਾ ਰਹੀ ਹੈ ਮੈਂ ਕਹਿੰਦਾ 3 ਸਾਲ ਜੇ ਇਹਨਾਂ ਨੇ ਚੇਅਰਮੈਨ ਲਾਏ ਹੁੰਦੇ ਤਾਂ ਉਹ ਚੇਅਰਮੈਨ ਪੋਲੀਟੀਕਲੀ ਉਸ ਕਿਹੜੀ ਬੋਰਡ ਕਾਰਪੋਰੇਸ਼ਨ ਹੈ ਜੇ ਆਪਣਾ ਕਹੀਏ ਮੰਡੀਕਰਨ ਬੋਰਡ ਹੈ ਜੇ ਆਪਾਂ ਕਹਦੇ ਪੀ ਐਸ ਆਈ ਸੀ ਹੈ ਆਪਾਂ ਕਹਦੇ ਪੀ ਐਸ ਆਈ ਡੀ ਸੀ ਹੈ ਆਪਾਂ ਕਹਦੇ ਇਹ ਵੀ ਗਊ ਰਕਸ਼ਕ ਬੋਰਡ ਹੈ ਆਪਾਂ ਕਹਦੇ ਬੈਕ ਬੈਨੀਫਿਕੋ ਵਾਸਤੇ ਹੈ ਆਪਾਂ ਕਹਦੇ ਬੈਕਵਰਡ ਕਲਾਸਿਸ ਦਾ ਹੈ ਆਪਾਂ ਕਹਦੇ ਸ਼ਡਿਊਲਡ ਕਾਸਟ ਦਾ ਆਪਾਂ ਕਹਦੇ ਬਾਜੀਗਰਾਂ ਵਾਸਤੇ ਬੋਰਡ ਹੈ ਰੂਰਲ ਡਿਵੈਲਪਮੈਂਟ ਬੋਰਡ ਹੈ ਅਸੀਂ ਕਹਦੇ ਹੈਲਥ ਦੀ ਕਾਰਪੋਰੇਸ਼ਨ ਹੈ ਇਹਨਾਂ ਸਾਰਿਆਂ ਵਾਸਤੇ ਪੋਲੀਟੀਕਲ ਡਿਸੀਜ਼ਨ ਦੀ ਲੋੜ ਸੀ ਪੋਲੀਟੀਕਲ ਡਿਸੀਜ਼ਨ ਜ਼ਰੂਰੀ ਨਹੀਂ ਵੀ ਮੰਤਰੀ ਇਹਨਾਂ ਕਿਉਂਕਿ ਮੰਤਰੀ ਕੋਲ ਕਈ ਚਾਰਜ ਹੁੰਦੇ ਨੇ ਪੁੱਡਾ ਪੁੱਡਾ ਦੇ ਵਿੱਚ ਕਿੰਨੇ ਤੁਸੀਂ ਸਾਰੇ ਲੋਕਾਂ ਦੀ ਜ਼ਮੀਨ ਇੱਧਰ ਉੱਧਰ ਲਈ ਜਾਂਦੇ ਹੋ ਮੈਨੂੰ ਇੱਕ ਚੀਜ਼ ਹੋਰ ਦੱਸ ਦਿਓ ਡਾਕਟਰ ਇੱਕ ਪਾਸੇ ਤੁਸੀਂ ਕਿਹਾ ਕਿ ਬੋਰਡ ਕਾਰਪੋਰੇਸ਼ਨ ਪਹਿਲਾਂ ਨਹੀਂ ਹੁੰਦੇ ਸੀ ਇਹਨੇ ਜਿਹਨੇ ਹੁਣ ਬਣਾ ਦਿੱਤੇ ਹੈਗੇ ਆ ਹੁਣ ਸਵਾਲ ਇਹ ਹੈ ਕਿ ਉਹਨਾਂ ਬੋਰਡ ਕਾਰਪੋਰੇਸ਼ਨ ਦੇ ਉੱਤੇ ਚੇਅਰਮੈਨੀਆਂ ਦੇਣੀਆਂ ਜ਼ਰੂਰੀ ਹੈਗੀਆਂ ਹੁਣ ਸਵਾਲ ਆਪਣੇ ਆਪ ਵਿੱਚ ਇੱਕ ਦੂਜੇ ਵੱਲ ਭਿੜਦਾ ਪਿਆ ਕਿ ਪਹਿਲਾਂ ਇੰਨੀ ਜ਼ਰੂਰਤ ਨਹੀਂ ਹੈਗੀ ਸੀ ਹੁਣ ਇੰਨੀ ਜ਼ਰੂਰਤ ਆਣ ਖੜੀ ਹੋਈ ਅਤੇ ਨੁਕਸਾਨ ਵੀ ਹੋ ਗਿਆ ਨਹੀਂ ਜ਼ਰੂਰਤ ਨਹੀਂ ਸੀ ਇਹ ਬਿਨਾਂ ਮਤਲਬ ਦੇ ਬਣਾਏ ਗਏ ਨੇ ਪਹਿਲਾਂ ਜਿਵੇਂ ਖਾਦੀ ਬੋਰਡ ਹੈ ਫਰਜ਼ ਕਰੋ ਖਾਦੀ ਬੋਰਡ ਦਾ ਚੇਅਰਮੈਨ ਪੋਲੀਟੀਕਲ ਹੋਣਾ ਚਾਹੀਦਾ ਵੀ ਅਸੀਂ ਕਿਵੇਂ ਖਾਦੀ ਜੀ ਇੰਡਸਟਰੀ ਨੂੰ ਖਾਦੀ ਬੋਰਡ ਕੀ ਫਾਇਦੇ ਕਰੇਗਾ ਲੋਕਾਂ ਦੇ ਅਸਲ 'ਚ ਪੋਲੀਟੀਕਲ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਸਾਰਾ ਕੁਝ ਦੇਖੇ ਤੋਂ ਬਿਨਾਂ ਕੋਈ ਨਾ ਕੋਈ ਹਰ ਕਿਤੇ ਆਪਦੇ ਵੈਸਟਡ ਇੰਟਰਸਟ ਹੋ ਸਕਦੇ ਨੇ ਰੂਲ ਕਰਨ ਵਾਲਿਆਂ ਦੇ ਵਿਦਿਨ ਵੀ ਪੋਲੀਟੀਕਲ ਲੀਡਰਸ਼ਿਪ ਨੇ ਨੀਤੀਗਤ ਫੈਸਲੇ ਲੈਣੇ ਹੁੰਦੇ ਨੇ ਉਹ ਬੋਰਡਾਂ ਕਾਰਪੋਰੇਸ਼ਨਾਂ 'ਚ ਵੀ ਲੈਣੇ ਨੇ ਉਹ ਸਰਕਾਰ ਦੇ ਤੌਰ 'ਤੇ ਵੀ ਲੈਣੇ ਨੇ ਪਰ ਦੁਕਾਨ 'ਚ ਇੱਥੇ ਇਹ ਹੋ ਗਿਆ ਵੀ ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈ ਬਹੁਤੇ ਫੈਸਲੇ ਜਿਹੜੇ ਨੇ ਉਹ ਅਫਸਰ ਸ਼ਾਹੀ ਲੈਂਦੇ ਠੀਕ ਠੀਕ ਹੈ ਪੱਟੀ ਸਾਹਿਬ ਤੁਸੀਂ ਜਿਹੜੀ ਆਹ ਚੀਜ਼ ਦਿਖਾ ਰਹੇ ਹੋ ਤੁਸੀਂ ਆਪ ਐਕਸਪਲੇਨ ਕਰ ਦਿਓ ਹਾਂ ਮੇਰੇ ਨਾਲ ਸਵਾਲ ਵੀ ਲੈ ਲਓ ਕਿ ਜਿਹੜੀਆਂ ਕਾਰਪੋਰੇਸ਼ਨਾਂ ਦੀਆਂ ਚੇਅਰਮੈਨੀਆਂ ਹੈਗੀਆਂ ਜਾਂ ਉਹ ਬੋਰਡਸ ਦੇ ਕਾਰਪੋਰੇਸ਼ਨ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਚੈਲੰਜ ਕੀਤਾ ਜਾ ਸਕਦਾ ਬਿਲਕੁਲ ਕੀਤਾ ਜਾ ਸਕਦਾ ਤੁਸੀਂ ਉਸ ਨੂੰ ਵੀ ਚੈਲੰਜ ਕਰ ਰਹੇ ਹੋ ਇੱਥੇ ਬਿਲਕੁਲ ਕਰਾਂਗੇ ਜੀ ਔਰ ਇੱਥੇ ਮੈਂ ਇੱਕ ਚੀਜ਼ ਕਹਿਣੀ ਚਾਹਾਂਗਾ 4 ਜਿਹੜੇ ਅਦਾਰੇ ਨੇ ਪੰਜਾਬ ਫਾਈਨੈਂਸ਼ੀਅਲ ਕਾਰਪੋਰੇਸ਼ਨ PSIDC ਪੰਜਾਬ ਸਟੇਟ ਇੰਡਸਟਰੀਅਲ ਡਿਵੈਲਪਮੈਂਟ ਕਾਰਪੋਰੇਸ਼ਨ ਪਨਕੌਮ ਪੰਜਾਬ ਕਮਿਊਨੀਕੇਸ਼ਨਸ ਲਿਮਿਟਿਡ ਅਤੇ ਇੱਕ ਜਿਹੜੀ ਹੈਗੀ ਹੈ ਪੰਜਾਬ ਅਲਕਲੀਜ਼ ਐਂਡ ਕੈਮੀਕਲ ਲਿਮਿਟਿਡ PACL ਇਹਨਾਂ ਲਈ ਐਡਵਾਈਜ਼ਰ ਨਿਯੁਕਤ ਕੀਤੇ ਜਾ ਰਹੇ ਨੇ ਜਿਹੜੇ ਇਹਨਾਂ ਨੂੰ ਡਿਸਬੈਂਡ ਕਰਨਗੇ ਔਰ ਇਹਦੇ ਉੱਤੇ ਆਪਸ਼ਨ ਦੇ ਟੈਂਡਰ ਮੰਗ ਲਏ ਗਏ ਨੇ
चीज़ ये है भी पुठे काम करने तो वेल नहीं मिलती तो आप किन्ने कु काम इन्हों के सुधारांगे एक देखने वाली गल है तुहाडे मगर कोई पोलीटिकल फोर्स भी है मेरे मेरे को कोई पोलीटिकल फोर्स नहीं कोई कुछ नहीं मेरे को पंजाब दे तुहाडे दे सवाल तुहाडे दे सवाल खड़े होंगे पट्टी साहब मैं पहले ही पूछ लेना तुहाडे दे सवाल खड़े होंगे तुसी को पिटीशन पाई जांदे हो की दे सरकार भी सवाल खड़ी कर लूगी होर पोलीटिकल पार्टी तुहाडे सवाल खड़ा कर मैं कहना करन जे मेरी इमानदारी उत्ते शक होवे 100 बंदे च नहीं 100 लख बंदे दे विच कह देन मैं सामने डट के खलाऊंगा और कहूंगा मेरे पिछे कोई नहीं पंजाब दे लोग मेरे पिछे हैं पंजाब दे हित मेरे पिछे हैं कृपा करके पंजाब दे हितां नूं कुछ विचार लो सोच लो समझ लो ते कर लो तुहानूं मौका मिलिया मैनूं मौका मिलिया कानूनी तौर ते अपने पंजाब दे लोगां दी मदद करन दा मैं अपनी जेब विचों पैसे खर्च करदा दावे नाल कहना तुहाडे चैनल ते वी कह के गया सां और कोई किसी तो मैं इमदाद नहीं लैंदा और जो दसवंध आंदा मैनूं जो मैनूं आमदन आंदी है वह दसवंध जिहड़ा मैं अपने पंजाब दे हितां लई लगाउणा ठीक है ये सवाल अपने विच महत्वपूर्ण हैगा कि जदों कोई पटीशन पाउंदा उस तो भी सवाल खड़े हो जाते हैं पर पट्टी साहब ने पिछली सरकार वाली पटीशन पाई सी हरियाणा दे विच भी पटीशन पा चुके हैं तो हुण जिहड़ी मौजूदा सरकार है इस दे खिलाफ भी पटीशन पा चुके हैं बहुत सारे सवाल है जिहड़े सवालों का जवाब लभणे लाजमी है ब्रेक लवेंगे ब्रेक तो वापस आवेंगे आखिरी हिस्से में आवेंगे तुहाडे कल्ले कल्ले सवाल का जवाब यह पैनल देगा जरूर सवाल एक पुछ रहे वित्तीय बोझ नाल घिरी पंजाब सरकार ने सलाहकार लाने वाली सलाह किस तो ली मैं वित्तीय बोझ ना करी पंजाब सरकार दे नाल जे सरकार शब्द हटा देवां तो पंजाब इस वक्त करजाई हैगा इस करके सवाल पूछ रहे हैं धारनी साहब एक जड़ी गल मिस्टर रोपड़ ने की है मैंने उस सवाल का जवाब दो इन्होंने कहा भी एक सिस्टम साडा इहो जिहा बन चुक है जिंदे विच सानूं चेयरमैनियां बोर्ड कारपोरेशन दियां देणियां पैंदियां इस सिस्टम कौन तैयार करदा पोलिटिकल क्लास ही तैयार करदी है ਤੁਹਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਤਿਆਰ ਕੀਤਾ ਸੀ ਤਾਂ ਤੁਹਾਨੂੰ ਅਪਣਾਉਣਾ ਪਿਆ ਜਾਂ ਤੁਸੀਂ ਤਿਆਰ ਕੀਤਾ ਸੀ ਇਸ ਕਰਕੇ ਉਹਨਾਂ ਇਹਨਾਂ ਨੂੰ ਉਸ ਉਹਨਾਂ ਪੈੜਾਂ 'ਤੇ ਚੱਲਣਾ ਪੈ ਰਿਹਾ ਦੇਖੋ ਗੱਲ ਇਹ ਹੈਗੀ ਆ ਜੀ ਜਿਉਂ ਜਿਉਂ ਸਰਕਾਰ ਦੇ ਉੱਤੇ ਸਿਸਟਮ 'ਤੇ ਬੋਝ ਪੈਂਦਾ ਹੈਗਾ ਤਾਂ ਜਿਹੜੇ ਇੰਡੀਪੈਂਡੈਂਟ ਅਦਾਰੇ ਹੈਗੇ ਆ ਜਿਨ੍ਹਾਂ ਦੇ ਵਿੱਚ ਕਿਸੇ ਦਾ ਚਾਹੇ ਬੈਨੀਫਿਟ ਕਹਿ ਲਓ ਚਾਹੇ ਉਹਨਾਂ ਦਾ ਵੈਲਫੇਅਰ ਕਹਿ ਲਓ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਜੇ ਕਨਸਟੀਟਿਊਸ਼ਨ ਅਲਾਓ ਕਰਦਾ ਤਾਂ ਉਸ ਤਰ੍ਹਾਂ ਦੇ ਜਿਹੜੇ ਅਦਾਰੇ ਬਣ ਸਕਦੇ ਹਨ ਪਰ ਜਦੋਂ ਇਹ ਪਤਾ ਹੋਵੇ ਨਾ ਵੀ ਮੇਰੇ ਕੋਲ ਘਰ ਦੇ ਵਿੱਚ ਰਾਸ਼ਨ ਖਰੀਦਣ ਨੂੰ ਪੈਸੇ ਨਹੀਂ ਹੈਗੇ ਤਾਂ ਮੈਂ ਕੱਲੀ ਮੂੰਗੀ ਮਸਰੀ ਦੀ ਦਾਲ ਲਿਆ ਕੇ ਤੁਹਾਨੂੰ ਹੀ ਪਤਾ ਸੀਗਾ ਮੈਂ ਅਸੀਂ ਕਦੇ ਇੱਕ ਮਿੰਟ ਤਾਰੇ ਸਾਹਿਬ ਉਹ ਤੁਹਾਨੂੰ ਹੀ ਪਤਾ ਸੀਗਾ ਮੂੰਗੀ ਮਸਰੀ ਖਰੀਦ ਸਕਦੇ ਨਹੀਂ ਖਰੀਦ ਸਕਦੇ ਸੁਣ ਲਿਓ ਮੇਰੀ ਬੋਝ ਉਦੋਂ ਵੀ ਸੀ ਖਜ਼ਾਨੇ ਤੇ ਅਸੀਂ ਕਦੇ ਟੰਡੋਰਾ ਨਹੀਂ ਪਿੱਟਦੇ ਫਿਰੇ ਕਿਸੇ ਥਾਂ ਦੇ ਉੱਤੇ ਵੀ ਅਸੀਂ ਮਰ ਗਏ ਸਾਡੇ ਕੋਲ ਪੈਸੇ ਹੈ ਨਹੀਂ ਅਸੀਂ ਜਿਹੜਾ ਹੈਗਾ ਕਰਜ਼ਈ ਹੋ ਰਹੇ ਆ ਸਾਡੇ ਕੋਲ ਤਨਖਾਹ ਦੇਣ ਨੂੰ ਪੈਸੇ ਨਹੀਂ ਹੈਗੇ ਹੁਣ ਇਹ ਤਾਂ ਗੱਲਾਂ ਹੈਗੀਆਂ ਇਹ ਤਾਂ ਤੁਸੀਂ ਸਾਡੇ ਤੇ ਇੱਕ ਕੁਐਸਚਨ ਖੜਾ ਕਰ ਰਹੇ ਹੋ ਤਾਨੀ ਸਾਹਿਬ ਕਿਉਂ ਨਾ ਕਰੀਏ ਕੁਐਸਚਨ ਤੁਹਾਡੇ ਵੇਲੇ ਵੀ ਜਿਹੜੇ ਮੁਲਾਜ਼ਮ ਪ੍ਰਦਰਸ਼ਨ ਕਰਦੇ ਫਿਰ ਡੰਡੇ ਮਾਰਦੇ ਤੁਸੀਂ ਉਹਨਾਂ ਨੂੰ ਪਾਣੀ ਦੀਆਂ ਵਿਛਾਣਾ ਪਾਉਂਦੇ ਤੁਸੀਂ ਉਹਨਾਂ ਤੇ ਉਦੋਂ ਤਨਖਾਹਾਂ ਲਈ ਉਹ ਵੀ ਰੋਂਦੇ ਰਹੇ ਆ ਦੇਖੋ ਅੱਗੇ ਤੁਸੀਂ ਕਹਿੰਦੇ ਆ ਕਿ ਮੁੱਦੇ ਕਿਉਂ ਨਾ ਕਹੀਏ ਕਿਉਂ ਨਾ ਕਹੀਏ ਤਾਨੀ ਸਾਹਿਬ ਵੀ ਮੁੱਦਾ ਇਹ ਵੀ ਮੁੱਦਾ ਤੁਹਾਨੂੰ ਕਿਉਂ ਅੱਜ ਮੁੱਦਾ ਭਟਕ ਰਿਹਾ ਤੁਹਾਨੂੰ ਕਿਉਂ ਨਾ ਸਵਾਲ ਕੀਤਾ ਜਾਵੇ ਮੁੱਦਾ ਭਟਕ ਰਿਹਾ ਤੁਹਾਨੂੰ ਕਿਉਂ ਨਾ ਸਵਾਲ ਕੀਤਾ ਜਾਵੇ ਮੁੱਦਾ ਭਟਕ ਰਿਹਾ ਕੀ ਤੁਸੀਂ ਬਿਨਾਂ ਵਜ੍ਹਾ ਤੋਂ ਬੋਰਡ ਕਾਰਪੋਰੇਸ਼ਨ ਨਹੀਂ ਬਣਾਏ ਮੈਂ ਕਹਿੰਦਾ ਜੀ ਜ਼ਰੂਰਤ ਦੇ ਹਿਸਾਬ ਨਾਲ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕ੍ਰੀਏਟ ਕਰਨੀਆਂ ਪੈਂਦੀਆਂ ਰੋਪੜ ਸਾਹਿਬ ਤੁਹਾਨੂੰ ਇਹਨਾਂ ਨੇ ਮਜਬੂਰੀ 'ਚ ਫਸਾਇਆ ਮੈਂ ਕੋਈ ਇਹਨਾਂ ਨੇ ਮਜਬੂਰੀ 'ਚ ਨਹੀਂ ਫਸਾਇਆ ਮੈਂ ਇੱਕ ਗੱਲ ਕਰਦਾ ਵੀ ਇਹ ਜਦੋਂ ਉਂਗਲ ਚੱਕਦੇ ਨੇ ਨਾ ਅਸੀਂ ਤਾਂ ਉਹ ਗੱਲ 'ਚ ਜਾਣਾ ਨਹੀਂ ਸੀ ਚਾਹੁੰਦੇ ਵੀ ਮੈਂ ਉਹ ਪਹਿਲਾਂ ਕਹਿੰਦੇ ਮੁੱਦੇ ਤੋਂ ਭਟਕ ਜਾਣੀ ਹੈ ਗੱਲ ਜਿਹੜੇ ਖਰਚਿਆਂ ਦੀ ਗੱਲ ਆ ਗਈ ਇਹ ਤਾਂ PSPCL ਜਿਹੜਾ ਬਿਜਲੀ ਬੋਰਡ ਜਿਹਨੂੰ ਆਪਾਂ ਕਹਿ ਦਿੰਦੇ ਆ ਉਹਦੇ ਵੀ ਸਰਕਲ ਲੈਵਲ ਦੇ ਉੱਤੇ ਚੇਅਰਮੈਨ ਲਾ ਗਏ ਜਿਹਦੀ ਲੋੜ ਕੋਈ ਨਹੀਂ ਤੁਸੀਂ ਉਹ ਖਤਮ ਨਹੀਂ ਕਰ ਸਕਦੇ ਰੋਪੜ ਸਾਹਿਬ ਖਤਮ ਕਰਤੇ ਅਸੀਂ ਉਹ ਖਤਮ ਕਰਤੇ ਇਹਨਾਂ ਨੇ ਸਰਕਲ ਲੈਵਲ ਦੇ ਉੱਤੇ ਸਰਕਲ ਪਤਾ ਕੀ ਹੁੰਦਾ 300 ਡਿਵੀਜ਼ਨਾਂ 300 ਡਿਵੀਜ਼ਨਾਂ ਦੇ ਉੱਤੇ ਇੱਕ ਡਿਵੀਜ਼ਨ ਉੱਤੇ ਇੱਕ ਸਰਕਲ ਸਰਕਲ ਦੇ ਇੱਕ SC ਦੇ ਉੱਤੇ ਇੱਕ ਚੇਅਰਮੈਨ ਬਿਠਾਤਾ ਉਹਦੇ ਨਾਲ 4 ਮੈਂਬਰ ਲਾਤੇ ਉਹਨਾਂ ਦਾ ਖਰਚਾ ਕੌਣ ਚੱਲੇ ਇਸ ਤਾਂ ਖਤਮ ਕੀਤੇ ਆ ਗਏ ਇਸ ਕਰਕੇ ਇਹ ਗੱਲ ਕਹਿਣੀ ਮੇਰੇ ਕੋਲ ਉਹੀ ਗੱਲ ਹੈ ਜੋ ਉਂਗਲ ਆਪਾਂ ਭੁੱਲ ਜਾਂਦੇ ਹਾਂ ਸਮਾਂ ਮੈਨੂੰ ਇਸ ਕਰਕੇ ਬੜਾ ਵੀ ਅਸੀਂ ਜੋ ਅਸੀਂ ਤਾਂ ਉਹ ਖਤਮ ਕੀਤਾ ਅਸੀਂ ਕਿਹਾ ਵੀ ਇਹ ਮਤਲਬ ਕੋਈ ਨਹੀਂ ਇੱਕ ਟੈਕਨੀਕਲ ਮਹਿਕਮਾ ਇਹਦੇ ਵਿੱਚ ਇੱਕ ਚੇਅਰਮੈਨ ਨੇ ਜਾ ਕੇ ਕੀ ਟੈਕਨੀਕਲ ਉਹ ਦੇਣੀ ਹੈ ਅਸੀਂ ਦੇਖੋ ਜੇ ਮੇਰੀ ਹੁਣ ਸੁਣ ਲਓ ਇਸ ਗੱਲ 'ਤੇ ਜੇ PSPCL ਦਾ ਚੇਅਰਮੈਨ ਲਾਇਆ ਤਾਂ ਉਹ ਵੀ ਇੱਕ ਉਹਨਾਂ ਦੀ ਐਸੋਸੀਏਸ਼ਨ ਦਾ ਜਿਹੜਾ ਕਿ ਸਰਕਾਰ ਦੇ ਖਿਲਾਫ਼ ਬੋਲਦਾ ਰਿਹਾ ਕਾਂਗਰਸ ਸਰਕਾਰ ਦੇ ਖਿਲਾਫ਼ ਵੀ ਬੋਲਦਾ ਰਿਹਾ ਉਹਨੂੰ ਲਾਇਆ ਕਿਉਂਕਿ ਉਹ ਮੈਰਿਟ ਦੇ ਵਿੱਚ ਆਇਆ ਤਾਂ ਉਹਨੂੰ ਲਾਤਾ ਡਟ ਕਰ ਮੈਨੂੰ ਛੋਟਾ ਜਵਾਬ ਦਿਓ ਮੈਂ ਪੂਰਾ ਜਵਾਬ ਬਾਅਦ 'ਚ ਲੈ ਲੂੰਗਾ ਤੁਹਾਡਾ ਇਹਨਾਂ ਨੇ ਜਿਹੜੇ ਉਹਦੇ ਇਹਨਾਂ ਨੇ ਸ਼ੁਰੂ ਕੀਤੇ ਆ ਕਿ ਇਹਨਾਂ ਨੇ ਥੋੜ੍ਹੇ ਬਹੁਤ ਰਿਮੂਵ ਕੀਤੇ ਆ ਉਹ ਬਿਲਕੁਲ ਕੋਈ ਸ਼ੱਕ ਨਹੀਂ ਪਰ ਇੱਕ ਗੱਲ ਮੈਂ ਜਿਹੜੀ ਛੋਟੀ ਜਿਹੀ ਕਹਾਂਗਾ ਉਹ ਇਹ ਹੈ ਵੀ ਸਾਡੀ ਸਿਆਸਤ ਨੂੰ ਇਹ ਹੋ ਗਿਆ ਹੁਣ ਕਿ ਤੁਸੀਂ ਜਿਹੜਾ ਬਾਈਪਾਸ ਕਰਕੇ ਕੰਮ ਕਰੋ ਤੁਹਾਨੂੰ ਕੈਬਨਿਟ 'ਚ ਨਾ ਜਾਣਾ ਪਵੇ ਤੁਹਾਨੂੰ ਈਵਨ ਅਸੈਂਬਲੀ 'ਚ ਜਵਾਬ ਨਾ ਦੇਣਾ ਪਵੇ
सो तुसी बोर्ड कारपोरेशन बनाई जाओ उत्थे जिन्हों मर्जी लाता उहदे च बहुते पक्के रूल भी नहीं हैगे उन्हें उत्थे आर्बिट्रेरीनेस उत्थे जिहड़ी पारदर्शिता बहुत घट रह जाती है सो उहदे मल्टीपल बनाई जाओ उहदे बंदे नूं एडजस्ट करी जाओ अज्ज साडी सियासत ने एक नवां रस्ता लभ लिया कि पब्लिक खजाने दे नाल प्राइवेट बंदे जिहड़े अदरवाइज शायद कितें कोई नौकरी टीचर की जां डाक्टर की जां इंजीनियर की तो की लैनी सी शायद कोई होर नौकरी भी ना लै सके हुण ਉਹ ਬੰਦੇ ਐਡਜਸਟ ਹੋ ਜਾਣ ਆਹ ਤਰੀਕਾ ਲੱਭ ਲਿਆ ਉਹਦੇ ਵਾਸਤੇ ਬੋਰਡ ਕਾਰਪੋਰੇਸ਼ਨ ਧਾਨੀ ਸਾਹਿਬ ਤੁਸੀਂ ਜਵਾਬ ਹੀ ਦੇ ਦਿਓ ਆਪਣੀ ਗੱਲ ਦਾ ਇਹ ਸਾਰਾ ਜਿਹੜਾ ਪੋਲੀਟੀਕਲ ਸਿਸਟਮ ਹੈਗਾ ਉਹ ਆਪਸ ਵਿੱਚ ਉੱਤਰ ਕਾਟੋ ਮੈਂ ਚੜ੍ਹਾਂ ਇਹ ਤੁਸੀਂ ਕਰ ਰਹੇ ਹੋ ਜਿਹੜੀਆਂ ਪੈੜਾਂ ਤੁਸੀਂ ਪਾ ਰਹੇ ਹੋ ਉਹਨਾਂ ਪੈੜਾਂ 'ਤੇ ਚੱਲ ਰਹੇ ਆ ਇਹ ਪੈੜਾਂ ਜਿਹੜੀਆਂ ਪਾ ਕੇ ਜਾਣਗੇ ਜੇ ਕੱਲ੍ਹ ਨੂੰ ਤੁਸੀਂ ਆ ਗਏ ਤੁਸੀਂ ਉਹਨਾਂ ਪੈੜਾਂ 'ਤੇ ਚੱਲ ਪੈਣਾ ਹੋਰ ਲੰਬੀ ਕਰ ਦਿਓ ਇਹ ਗੱਲ ਬਿਲਕੁਲ ਗਲਤ ਹੈਗੀ ਹੈ ਦੇਖੋ ਪਿਛਲੇ ਟਾਈਮ ਦੇ ਵਿੱਚ ਜੇ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਦਾ ਰਿਜ਼ਲਟ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈਗੀ ਭੁਗਤ ਰਿਹਾ ਹੈਗਾ ਪਿੱਛੇ ਬੈਠਾ ਹੈਗਾ ਹਾਸ਼ੀਏ 'ਤੇ ਅੱਜ ਕਾਂਗਰਸ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਵਾਅਦੇ ਕਰਕੇ ਜਿਹੜੀਆਂ ਗੱਲਾਂ ਕਰਕੇ ਉਰੇ ਆਈ ਹੈਗੀ ਆ ਤਾਂ ਉਹਨਾਂ ਦੀ ਡਿਊਟੀ ਬਣਦੀ ਇੱਕ ਮੇਰਾ ਜਵਾਬ ਲੈ ਲਿਓ ਇੱਕ ਇਹਨਾਂ ਨੇ ਗੱਲ ਕਰੀ ਸੀ ਮੈਂ ਉਹ ਕਲੀਅਰ ਕਰਨੀ ਚਾਹੁੰਦਾ ਇਹਨਾਂ ਨੇ ਗੱਲ ਕੀਤੀ ਭੱਟੀ ਸਾਹਿਬ ਨੇ ਵੀ ਕਰਪਸ਼ਨ ਦਾ ਜਿਹੜਾ ਹੈਗਾ ਇਹਨਾਂ ਦੇ ਖਿਲਾਫ਼ ਕੇਸ ਹੋਣਾ ਚਾਹੀਦਾ ਮੈਂ ਇਹਨੂੰ ਕਲੀਅਰ ਕਰਦਾ ਤੁਹਾਨੂੰ ਉਹਨਾਂ ਦੇ ਜਿਹੜੇ ਦੋ ਪਹਿਲੇ ਕੁਐਸਚਨ ਹੈਗੇ ਆ ਨਾ ਗਵਰਨਰ ਸਾਹਿਬ ਦੇ ਉਹ ਇਹ ਹੈਗੇ ਆ ਕਿ ਪੋਸਟ ਆਫ ਦਾ ਐਡਵਾਈਜ਼ਰ ਕ੍ਰੀਏਟਿਡ ਅੰਡਰ ਦਾ ਪਬਲਿਕ ਆਰਡਰ ਦੇ ਤਹਿਤ ਬਣਾਏ ਗਏ ਉਹਦੇ ਇਹ ਸਵਾਲ ਹੈ ਇੱਕ ਸਵਾਲ ਇਹ ਹੈ ਸਲਾਹ ਕਰਨ ਦੀਆਂ ਸਹੂਲਤਾਂ ਤਨਖਾਹ ਪੱਤੇ ਤੇ ਵਿਸ਼ੇਸ਼ ਅਧਿਕਾਰ ਕੀ ਹੋਣਗੇ ਬਿਲਕੁਲ ਹਰ ਖਜ਼ਾਨੇ ਦੇ ਵਿੱਚ ਇੱਕ ਹੈੱਡ ਬਣਦੇ ਹੈਗੇ ਆ ਉਹ ਹੈੱਡਾਂ ਦੇ ਵਿੱਚ ਜਿਹੜੀ ਹੈਗੀ ਆ ਤਨਖਾਹ ਜਾ ਕੇ ਬਾਹਰ ਨਿਕਲਦੀ ਹੈਗੀ ਆ ਉਹ ਤਨਖਾਹ ਪਾਸ ਕਿਹਨੇ ਕਰੀਆਂ ਉਸ ਜਿਹੜੇ ਹੈਗੇ ਆ ਉਹਦੇ ਥੱਲੇ ਜਿਹੜੇ ਮੁਲਾਜ਼ਮ ਲਾਏ ਉਹਨਾਂ ਦੇ ਪੀਏ ਲਾਏ ਉਹਨਾਂ ਨੂੰ ਤਨਖਾਹ ਪਾਸ ਕਿਹਨੇ ਕਰੀਆਂ ਉਹ ਕਿਹੜੇ ਖਜ਼ਾਨੇ ਦੇ ਵਿੱਚ ਕਿਹੜੇ ਹੈੱਡ 'ਚੋਂ ਆਈਆਂ ਹੈਗੀਆਂ ਜੇ ਅਮੈਜ਼ਲਮੈਂਟ ਆਫ ਫੰਡਸ ਹੋ ਰਹੀ ਹੈ ਇੱਕ ਹੈੱਡ 'ਚੋਂ ਦੂਸਰੇ ਹੈੱਡ ਦੇ ਵਿੱਚ ਪੈਸੇ ਜਾ ਰਹੇ ਹੈਗੇ ਦਿਸ ਇਜ਼ ਕਰਪਸ਼ਨ ਭੱਟੀ ਸਾਹਿਬ ਲਾਸਟ ਵਨ ਤੁਹਾਡੇ ਦੇ ਭੱਟੀ ਸਾਹਿਬ ਇਹ ਜਿਹੜੀ ਸਰਕਾਰ ਕਿਸੇ ਤੋਂ ਤਾਂ ਸਲਾਹ ਲੈਂਦੀ ਹੈ ਨਾ ਉਹਨਾਂ ਨੂੰ ਵੀ ਪਤਾ ਕੋਰਟ ਵਿੱਚ ਚੈਲੇਂਜ ਹੋ ਸਕਦਾ ਈਵਨ ਕਿ ਤੁਹਾਡੇ ਬਾਰੇ ਵੀ ਇੱਕ ਕਮੈਂਟ ਕੀਤਾ ਗਿਆ ਸੀਗਾ ਵੀ ਤੁਸੀਂ ਲੋਕ ਤਾਂ ਵਿਹਲੇ ਹੋ ਭੱਟੀ ਸਾਹਿਬ ਸ਼ਾਇਦ ਤੁਹਾਨੂੰ ਯਾਦ ਹੋਊਗਾ ਬਿਲਕੁਲ ਉਹ ਕਮੈਂਟ ਯਾਦ ਹੋਊਗਾ ਤੁਹਾਨੂੰ ਭੱਟੀ ਸਾਹਿਬ ਇਹ ਫਿਰ ਸਰਕਾਰ ਨੂੰ ਕੋਈ ਸਲਾਹ ਦੇ ਨਹੀਂ ਪਾ ਰਿਹਾ ਜਾਂ ਸਰਕਾਰ ਨੂੰ ਇਹ ਸਾਰੀ ਸਲਾਹ ਪਤਾ ਹੈ ਇਸ ਤੋਂ ਬਾਅਦ ਹੋਣਾ ਕੀ ਹੈ ਕੇਪੀ ਜੀ ਇੱਥੇ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਕੈਪਟਨ ਸਾਹਿਬ ਨੇ ਇੱਕ ਤਾਂ ਘੱਟੋ ਘੱਟ ਵਿਚਾਰ ਗੋਤਰੇ ਗੱਲ ਲਿਆਂਦੀ ਵੀ ਮੈਂ ਵਿਹਲਾ ਵਕੀਲ ਹਾਂ ਘੱਟੋ ਮੈਂ ਆਪਣੇ ਪੰਜਾਬ ਦੇ ਲਈ ਵਿਹਲਾ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਔਰ ਹਾਂ ਰਹਾਂਗਾ ਔਰ ਰਹਿ ਕੇ ਉਹਨਾਂ ਲਈ ਕੰਮ ਕਰਦਾ ਰਹਾਂਗਾ ਆਪਣੇ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਕਿਸੇ 'ਤੇ ਆਸਾਨ ਨਹੀਂ ਕਰਨਾ ਕੋਈ ਮੈਂ ਗੱਦੀਆਂ ਜਾਂ ਕੋਈ ਹੋਰ ਬੈਨੀਫਿਟ ਨਹੀਂ ਉਠਾਉਣੇ ਕਿਸੇ ਵੀ ਤਰ੍ਹਾਂ ਦੇ ਦੂਜੀ ਚੀਜ਼ ਇੱਥੇ ਮੈਂ ਇਹ ਕਹਾਂਗਾ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੇ 1952 ਦੇ ਵਿੱਚ ਡਿਸਕੁਆਲੀਫਿਕੇਸ਼ਨ ਐਕਟ ਲਿਆਂਦਾ ਸੀਗਾ ਔਰ ਇਹ ਕੌਂਸਟੀਟਿਊਸ਼ਨ 1950 ਦੇ ਵਿੱਚ ਜਿਹੜਾ ਲਾਗੂ ਹੋਇਆ ਸੀ ਇੱਕ ਆਰਟੀਕਲ 190 ਦੀ ਜਿਹੜੀ ਪ੍ਰੋਵੀਜ਼ਨ ਸੀਗੀ ਉਹਦੇ ਵਿੱਚ ਆਫਿਸ ਆਫ ਪ੍ਰੋਫਿਟ ਦੀ ਜਿਹੜੀ ਸੀ ਪ੍ਰੋਵੀਜ਼ਨ ਉਹਨੂੰ ਲਿਕੁਇਡੇਟ ਕਰਨ ਦਾ ਇਹ ਪਹਿਲਾ ਕਦਮ ਸੀ ਜਿਹੜਾ 2019 ਦੇ ਵਿੱਚ 67 ਸਾਲ ਦੇ ਵਿੱਚ ਇਹ ਇੱਥੋਂ ਤੱਕ ਪਹੁੰਚਿਆ ਔਰ ਇਹ ਇੰਨਾ ਬਖੇੜਾ ਪਿਆ ਅਗਰ ਜੇ ਪੰਜਾਬ ਨੇ ਇਸ ਚੀਜ਼ ਦੇ ਉੱਤੇ ਲੀਡ ਲਈ ਹੈ ਕਰਪਸ਼ਨ ਨੂੰ ਹੀ ਅਸੀਂ ਇਨਕਰੇਜ ਕਰਨਾ ਤਾਂ ਇੱਕ ਬੜੀ ਮੰਦਭਾਗੀ ਘਟਨਾ ਰਹੀ ਹੈ ਔਰ ਜੇ ਪੰਜਾਬ ਕਿਧਰੇ ਚੰਗੀਆਂ ਲੀਆਂ ਪਾਉਂਦਾ ਸਾਰਾ ਕੁਝ ਕਰਦਾ ਤਾਂ ਅੱਜ ਜਿਹੜੇ ਪੰਜਾਬੀ ਬੱਚੇ ਸੜਕਾਂ 'ਤੇ ਰੁਲ ਰਹੇ ਨੇ ਜਿਹੜੇ ਟੀਚਰ ਜਿਹੜੇ ਨੇ ਲਾਠੀਆਂ ਖਾ ਰਹੇ ਨੇ ਪਾਣੀਆਂ ਦੀਆਂ ਵਿਛਾੜਾਂ ਖਾ ਰਹੇ ਨੇ ਬਿਨਾਂ ਤਨਖਾਹਾਂ ਦੇ ਮੁਲਾਜ਼ਮ ਬੈਠੇ ਨੇ ਪੈਨਸ਼ਨਰ ਬਿਨਾਂ TA ਦੇ ਬੈਠੇ DA TA ਦੇ ਬੈਠੇ ਨੇ ਔਰ ਮੇਰਾ ਖਿਆਲ ਹੈ ਮੈਡੀਕਲ ਬਿੱਲ ਜਿਹੜੇ ਨੇ ਇਹ ਕਿੰਨੇ ਲੋਕਾਂ ਦੇ ਪੈਂਡਿੰਗ ਨੇ ਇਹੋ ਜਿਹੇ ਹਾਲਾਤ ਅੱਜ ਪੰਜਾਬ ਦੇ ਨਹੀਂ ਹੋਣੇ ਸਨ ਪੰਜਾਬ ਨੇ ਇੱਕ ਮਾਰਗ ਦਰਸ਼ਨ ਬਣ ਕੇ ਹਿੰਦੁਸਤਾਨ ਨੂੰ ਰਾਹ ਦਿਖਾਉਣਾ ਸੀ ਇੱਕ ਲਾਸਟ ਸਵਾਲ ਦਾ ਮੈਂ ਜਵਾਬ ਦੇ ਦਿਓ ਵਿਰੋਧੀ ਕਹਿ ਰਹੇ ਆ ਕਿ ਬਿੱਲ ਵਾਪਸ ਆ ਗਿਆ ਸਰਕਾਰ ਕਹਿ ਰਹੀ ਹੈ ਬਿੱਲ ਵਾਪਸ ਨਹੀਂ ਆਇਆ ਸਪਸ਼ਟੀਕਰਨ ਮੰਗਿਆ ਗਿਆ ਇਹ 13 ਸਵਾਲ ਜੇ ਖੜੇ ਕੀਤੇ ਗਏ ਇਹਨਾਂ ਦਾ ਮਤਲਬ ਹੈ ਕੀ ਹੈ ਦੇਖੋ ਅਗਰ ਜੇ 13 ਸਵਾਲ ਮੰਗੇ ਗਏ ਹੈ ਤਾਂ ਗਵਰਨਰ ਸਾਹਿਬ ਨੇ ਕਿਹਾ ਵੀ ਤੁਸੀਂ ਇਹਦਾ ਐਕਸਪਲੇਨੇਸ਼ਨ ਦੇ ਦਿਓ ਉਹ ਸਪਸ਼ਟੀਕਰਨ ਨਹੀਂ ਮੰਗਿਆ ਗਿਆ ਨਾ ਵਾਪਸ ਤਾਂ ਨਹੀਂ ਭੇਜਿਆ ਗਿਆ ਜੇ ਵਾਪਸ ਨਹੀਂ ਭੇਜਿਆ ਗਿਆ ਤਾਂ ਵਾਪਸ ਹੋਣ ਤੋਂ ਥੱਲੇ ਵੀ ਕੋਈ ਘਟਨਾ ਨਹੀਂ ਹੈਗੀ ਇਹ ਸਵਾਲ ਹੈਗਾ ਡਾਕਟਰ ਗਰਗ ਲਾਸਟ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਡਾਕਟਰ ਗਰਗ ਪਤਾ ਨਹੀਂ ਹੋ ਸਕਦਾ ਤੁਸੀਂ ਇਸ ਸਵਾਲ ਨਾਲ ਇਤਫਾਕ ਰੱਖਣ ਰੱਖੋ ਪਰ ਇੱਕ ਸਵਾਲ ਆ ਜਿਹੜਾ ਪਬਲਿਕ ਡੋਮੇਨ ਦੇ ਵਿੱਚ ਤੈਰਦਾ ਪਿਆ ਮੈਂ ਉਹ ਸਵਾਲ ਜ਼ਰੂਰ ਲੈ ਕੇ ਆਉਂਦਾ ਉਹ ਸਵਾਲ ਇਹ ਖੜਾ ਹੋਇਆ ਕਿ ਜਿਹੜੇ ਕੇਂਦਰ ਨੇ ਨਵੇਂ ਕਾਨੂੰਨ ਆ ਜਿਹੜੇ ਲਿਆਂਦੇ ਆ ਪਾਸ ਕੀਤੇ ਆ ਉਹਦੇ 'ਤੇ ਪੰਜਾਬ ਸਰਕਾਰ ਨੇ ਆਪਣਾ ਵਿਰੋਧ ਜਤਾਇਆ ਅਤੇ ਹੋ ਸਕਦਾ ਉਹਦਾ ਇੰਪੈਕਟ ਵੀ ਇਹ ਇਸ ਨੂੰ ਮੰਨਿਆ ਜਾਵੇ ਦੇਖੋ ਗੱਲ ਇਹ ਹੈ ਕਿ ਪੀ ਜੀ ਜੇ ਅਸੀਂ ਐਂ ਦੇਖੀਏ ਗਵਰਨਰ ਸਾਹਿਬ ਨੇ ਸਵਾਲ ਕਰੇ ਨੇ ਇਹ ਵਾਪਸ ਭੇਜਣਾ ਫਾਈਲ ਵਾਪਸ ਭੇਜ ਦੇਣੀ ਜਾਂ ਸਵਾਲ ਪੁੱਛਦੇ ਨੇ ਇਹ ਉਹਨਾਂ ਦਾ ਅਖਤਿਆਰ ਹੈ ਸਪਸ਼ਟੀਕਰਨ ਮੰਗਣਾ ਸਪਸ਼ਟੀਕਰਨ ਮੰਗਣ ਦਾ ਮਤਲਬ ਇਹ ਨਹੀਂ ਹੈ ਵੀ ਉਹ ਰੱਦ ਹੋ ਗਿਆ ਪਹਿਲੀ ਗੱਲ ਉਹ ਸਰਕਾਰ ਆਪਣੇ ਲੈਵਲ 'ਤੇ ਜਵਾਬ ਦੇਊਗੀ ਦੂਜਾ ਜੇ ਅਸੀਂ ਦੇਖੀਏ
मैं फिर जाना, बड़ा ये एतराज हो सकता है भी जब सी ए बी आया तो सी ए ए बनिया तो प्रेजिडेंट ऑफ इंडिया ने वह भी वापस भेज सकते थे। प्रेजिडेंट ऑफ इंडिया ने स्टोक ऑफ पेन साइन करते जिमें कि फर मानयोग फखरुद्दीन अली अहमद जी ने एमरजेंसी से दस्तखत करे से वो जोड़ा बिल से साडे संविधान की मूल भावना के असी जे किसी को नागरिकता देनी है ਜਾਂ ਕਿਸੇ ਦੀ ਨਾਗਰਿਕਤਾ ਖੋਣੀ ਹੈ ਉਹ ਸੰਵਿਧਾਨ ਅਨੁਸਾਰ ਖੋਣੀ ਹੈ, ਧਰਮ ਦੇ ਆਧਾਰ 'ਤੇ ਨਹੀਂ ਖੋਣੀ, ਜਾਤੀ ਦੇ ਆਧਾਰ 'ਤੇ ਨਹੀਂ ਖੋਣੀ, ਬੋਲੀ ਦੇ ਆਧਾਰ 'ਤੇ ਨਹੀਂ ਖੋਣੀ ਜਾਂ ਦੇਣੀ। ਉੱਥੇ ਬੋਲੀ ਦੇ ਜਾਤੀ ਧਰਮ ਦੇ ਆਧਾਰ 'ਤੇ ਨਾਗਰਿਕਤਾ ਦੇਣ ਦਾ ਜਿਹੜਾ ਕਾਨੂੰਨ ਬਣਾਇਆ ਗਿਆ ਇਸ ਨੂੰ ਪੋਲੀਟੀਕਲ ਚਸ਼ਮੇ ਨਾਲ ਦੇਖਣਾ ਚਾਹੀਦਾ। ਹਾਂ ਬਿਲਕੁਲ ਦੇਖਣਾ ਚਾਹੀਦਾ, ਬਿਲਕੁਲ ਦੇਖਣਾ ਚਾਹੀਦਾ, ਕਿਉਂਕਿ ਜਿੱਥੇ ਜਿੱਥੇ ਗਵਰਨਰ ਇੱਦਾਂ ਲਾਏ ਹੋਏ ਨੇ, ਹੁਣ ਮੈਂ ਤੁਹਾਨੂੰ ਕਿਉਂ ਕਹਿਣਾ, ਤੁਸੀਂ ਦੇਖ ਲਓ ਵੀ ਜਿੱਥੇ ਜਿੱਥੇ ਤਾਂ ਆਪੋਜੀਸ਼ਨ ਰੂਲਡ ਸਟੇਟਸ ਨੇ ਉੱਥੇ ਤਾਂ ਸੀ ਏ ਦੇ ਐਨ ਆਰ ਸੀ ਦੇ ਅਗੇਂਸਟ ਐਜੀਟੇਸ਼ਨ 'ਚ ਕੋਈ ਵਾਇਲੈਂਸ ਨਹੀਂ ਹੋਈ। ਜਿੱਥੇ ਜਿਹੜੇ ਸੈਂਟਰ 'ਚ ਰਾਜ ਕਰਦੇ ਨੇ ਉੱਥੇ ਉੱਥੇ ਗੋਲੀਆਂ ਚੌਕੇ ਬੰਦੇ ਮਰ ਗਏ। ਇਸੇ ਤਰ੍ਹਾਂ ਹੀ ਗਵਰਨਰ ਜਿਹੜੇ ਨੇ ਅੱਜ ਆਪਾਂ ਕਈ ਗਵਰਨਰਾਂ ਦੇਖੇ, ਇੱਕ ਗਵਰਨਰ ਨੇ ਐਸਾ ਬਿਆਨ ਵੀ ਦਿੱਤਾ, ਗਵਰਨਰ ਅੱਜ ਪਾਰਟੀਜ਼ਨ ਰੋਲ ਜਿਹੜਾ ਕਿ ਉਹਨੂੰ ਨਹੀਂ ਪਲੇਅ ਕਰਨਾ ਚਾਹੀਦਾ। ਗਵਰਨਰ ਦਾ ਅਹੁਦਾ ਇਸੇ ਵਾਸਤੇ ਕ੍ਰੀਏਟ ਹੋਇਆ ਸੀ ਵੀ ਭਾਵੇਂ ਗਵਰਨਰ ਅਤੇ ਸਪੀਕਰ ਉਹ ਹੁੰਦੇ ਭਾਵੇਂ ਪਾਰਟੀਆਂ ਦੇ ਹੋਣ, ਪਰ ਉਹ ਨਿਰਪੱਖ ਰੋਲ ਪਲੇਅ ਕਰਨਗੇ। ਇਹ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਇੰਸਟੀਟਿਊਸ਼ਨਾਂ ਨੇ, ਮੈਂ ਇਹਦੇ 'ਚ ਕਿਸੇ ਵਿਅਕਤੀ ਦੀ ਗੱਲ ਨਹੀਂ ਕਰਾਂਗਾ, ਸਾਡੀਆਂ ਇੰਸਟੀਟਿਊਸ਼ਨਾਂ 'ਚ ਕਿਤੇ ਨਾ ਕਿਤੇ ਸਵਾਲ ਖੜ੍ਹਾ ਹੋ ਰਿਹਾ ਜਿਹੜਾ ਕਿ ਸਾਡੇ ਦੇਸ਼ ਵਾਸਤੇ ਘੱਤ ਹੋਏਗਾ। ਧਾਰੀ ਸਾਹਿਬ ਫਟਾਫਟ ਬੋਲੋ ਜੋ ਬੋਲਣਾ। ਜਿਹੜੀ ਪੰਜਾਬ ਸਰਕਾਰ ਵਾਲੀ ਤੁਸੀਂ ਗੱਲ ਕੀਤੀ ਆ ਵੀ ਇਹਨਾਂ ਨੇ ਆਪਣਾ ਵਿਰੋਧ ਜਿਤਾਇਆ, ਇਹਨਾਂ ਨੇ ਟਰਾਂਸਪੋਰਟ ਐਕਟ ਜਦੋਂ ਆਇਆ ਸੀ ਉਸ ਤੇ ਵੀ ਵਿਰੋਧ ਜਿਤਾਇਆ ਸੀ, ਅੱਜ ਇਹ ਮੋਟਰ ਵਹੀਕਲ ਐਕਟ ਧਾਰੀ ਸਾਹਿਬ ਉਹਦਾ ਵਿਰੋਧ ਮੇਲ ਨਹੀਂ ਖਾ ਸਕਦਾ। ਨਹੀਂ ਧਾਰੀ ਸਾਹਿਬ ਉਹਦਾ ਦਿੰਦਾ ਵਿਰੋਧ ਮੇਲ ਨਹੀਂ ਖਾ ਸਕਦਾ, ਨਹੀਂ ਖਾ ਸਕਦਾ। ਸੈਂਟਰ ਦਾ ਵਿਰੋਧ ਕਰਦੇ ਹੋ, ਇਹ ਸੰਵਿਧਾਨਕ ਸਵਾਲ ਹੈ, ਉਹ ਵੀ ਸੰਵਿਧਾਨ। ਨਹੀਂ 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 ਧਾਰੀ ਸਾਹਿਬ ਤੁਸੀਂ ਉਹਨੂੰ ਰਲਗੱਟ ਨਹੀਂ ਕਰ ਸਕਦੇ, ਰਲਗੱਟ ਨਹੀਂ ਕਰ ਸਕਦੇ। ਮੈਂ ਕਹਿੰਦਾ ਇੱਕ ਗੱਲ ਹੈ ਕੇਪੀ ਜੀ, ਚਲੋ ਇਹਨਾਂ ਦੀ ਗੱਲ ਨੂੰ ਜੇ ਅਸੀਂ ਵਾਧਾ ਕਰ ਦਈਏ, ਅਸੀਂ ਇਹ ਤਾਂ ਨਹੀਂ ਹੈ ਵੀ ਪਾਰਲੀਮੈਂਟ 'ਚ ਵੋਟ ਪਾਈਏ, ਬਾਹਰ ਆ ਕੇ ਕਹਿ ਦਈਏ ਵੀ ਇਹ ਗਲਤ ਹੈ। ਚਲੋ ਚਲੋ ਪਾਰਲੀਮੈਂਟ 'ਚ ਫਟਾਫਟ ਵੋਟ ਪਾਇਆ। ਚਲੋ ਬਹੁਤ ਬਹੁਤ ਧੰਨਵਾਦ ਰੋਪੜ ਸਾਹਿਬ ਤੁਹਾਡਾ, ਧਾਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪੱਟੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਮੈਂ ਵੇਟ ਕਰੂੰਗਾ ਜੋ ਤੁਸੀਂ ਅਗਲੀ ਵਾਰੀ ਸਵਾਲ ਖੜਾ ਕਰੋਗੇ ਤੇ ਮੈਂ ਉਸ ਸਵਾਲ ਦਾ ਜਵਾਬ ਤੁਹਾਡੇ ਤੋਂ ਵੀ ਲਵਾਂਗਾ। ਪੱਟੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ, ਸਵਾਲ ਬਹੁਤ ਸਾਰੇ ਹੈਗੇ ਆ। ਸਲਾਹਕਾਰਾਂ ਵਾਲਾ ਸਿਆਸੀ ਏਜੰਡਾ ਕੀ ਹੈਗਾ, ਇਸ ਪੈਨਲ ਨੇ ਤੁਹਾਨੂੰ ਸਭ ਕੁਝ ਸਾਫ਼ ਕਰ ਦਿੱਤਾ, ਪਰ ਇਸ ਪੈਨਲ ਦੇ ਅਖੀਰ ਦੇ ਵਿੱਚ ਜਿਹੜਾ ਸਵਾਲ ਆਇਆ ਪੋਲੀਟੀਕਲ ਚਸ਼ਮੇ ਵਾਲਾ, ਉਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ, ਪਰ ਕੁੱਲ ਮਿਲਾ ਕੇ ਸਵਾਲ ਤੁਹਾਡਾ ਸਾਡਾ ਹੈਗਾ। ਜਦੋਂ ਅਸੀਂ ਇਹਨਾਂ ਸਵਾਲਾਂ ਨੂੰ ਸਮਝਾਂਗੇ ਨਹੀਂ ਤਾਂ ਸਾਰੀਆਂ ਹੀ ਸਰਕਾਰਾਂ ਇੱਦਾਂ ਹੀ ਫੈਸਲੇ ਕਰਨਗੀਆਂ, ਸਾਨੂੰ ਨਹੀਂ ਪਤਾ ਲੱਗੇਗਾ ਕਿ ਇਹ ਫੈਸਲੇ ਆ ਸਾਡੇ 'ਤੇ ਕੀ ਅਸਰ ਪਾਉਂਦੇ ਆ। ਅਸੀਂ ਇਹੀ ਸਮਝਾਉਣ ਦੇ ਲਈ ਇਹ ਡਿਬੇਟ ਕੀਤੀ ਹੈਗੀ ਹੈ। ਮੈਨੂੰ ਲੱਗਦਾ ਤੁਹਾਨੂੰ ਵੀ ਸਮਝ ਆ ਗਿਆ ਹੋਊਗਾ, ਇਹਨਾਂ ਦੀਆਂ ਤਨਖਾਹਾਂ ਅਸੀਂ ਭਰਦੇ ਪਏ ਹਾਂ, ਜਦੋਂ ਅਸੀਂ ਤਨਖਾਹਾਂ ਭਰਦੇ ਹੈਗੇ ਹਾਂ ਫਿਰ ਸਾਨੂੰ ਸਵਾਲ ਪੁੱਛਣ ਦਾ ਹੱਕ ਵੀ ਹੈ, ਕਿਉਂਕਿ ਵੋਟ ਸਾਡੇ ਤੋਂ ਮੰਗਦੇ ਆ। ਇਹਨਾਂ ਤੋਂ ਅਗਲੀ ਵਾਰੀ ਪੁੱਛਿਓ ਜ਼ਰੂਰ ਕਿੰਨੇ ਮੰਤਰੀ ਬਣਾਉਣੇ ਆ, ਆਪਦੇ ਏਜੰਡੇ ਵਿੱਚ ਲਿਖਿਆ ਕਰੋ, ਅਤੇ ਅਗਲੀ ਡਿਬੇਟ ਆ ਜਿਹੜੀ ਉਹ ਮੈਨੀਫੈਸਟੋ 'ਤੇ ਵੀ ਹੋਵੇਗੀ ਕਿ ਇਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ, ਉਹਦੇ ਜਿਹੜੇ ਵਾਅਦੇ ਕਰਦੇ ਉਹ ਪੂਰੇ ਕਰਦੇ ਕਿ ਨਹੀਂ ਕਰਦੇ, ਰੁਜ਼ਗਾਰ ਆ ਜਿਹੜੇ ਮੇਰੇ ਵਰਗੇ ਤੁਹਾਡੇ ਵਰਗੇ ਨੌਜਵਾਨ ਨੂੰ ਨਹੀਂ ਮਿਲ ਰਿਹਾ, ਅਤੇ ਜੇ ਇਹਨਾਂ ਨੂੰ ਮਿਲ ਰਿਹਾ ਹੈਗਾ ਸਵਾਲ ਅਸੀਂ ਪੁੱਛਾਂਗੇ ਜ਼ਰੂਰ। ਬਹੁਤ ਧੰਨਵਾਦ।